ਸੀ ਜਾਨ ਨੂੰ ਮਨਾਵਾਂ ਹੱਥੀ ਜੋੜ ਕੇ ਕਾਨੂੰ ਜਾਂਦੇ ਉਹ ਹਜ਼ੂਰ ਦਿੱਲੀ ਤੋੜ ਕੇ ਰੁੱਸੀ ਜਾਨ ਨੂੰ ਮਨਾਵਾਂ ਹੱਥੀ ਜੋੜ ਕੇ ਕਾਨੂੰ ਜਾਂਦੇ ਉਹ ਹਜ਼ੂਰ ਦਿੱਲੀ ਤੋੜ ਕੇ ਬਾਰੀ ਖੋਲ ਕੇ ਸੀਟ ਤੇ ਬਹਿ ਜਾ ਤੂੰ ਸਾਡੀ ਹੋ ਕੇ ਰਹਿ ਜਾ आया मैं गड्डी मोड़ के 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 आया मैं गड्डी मोड़ के। कांची टीम नाल जुड़ बैठे जिन्ने भी साडे दर्शक हैं जुके यूरोप जां दुनिया के किसी भी कोने दे विच उन्हां दा स्वागत है, वेलकम है कांची टीवी दे वेड़े दे अंदर। सो जिन्हें भी साढ़े कोलर आते हैं ज इंतजार कर रहे हैं, इंतजार दी घड़ियां खत्म हो गई तो अज तुहाडे वास्ते हफ्ते बाद अगला प्रोग्राम फिर लैके आए हैं। सो अज दे जो साढ़े विषय हैं वह भी तुहानूं दसदे हैं, पर उस तो पहले जिन्हें भी साढ़े देख रहे साढ़े दर्शक हैं उन्होंने सारे ही मेरे वालों जानी रूप समराए और मेरे वीर बलबीर कह जी और अफकोर्स द वन एंड ओनली साढ़े विजय मोमी जी कंट्रोल रूम के वालों और कांची टीवी की मैनेजमेंट साढ़े सारे वालों ही साढ़े देखने वाले सुनने वाले दर्शकों जय गुरुदेव धन गुरुदेव जय भीम जय भारत जय वाल्मीक सलामा सलाम नमस्ते आदाब और सत श्री अकाल जी। सो जिस तरह तुम जानते हो कि हर हफ्ते असं कांची टीवी के विड़े लैके आईदा है अपना प्रोग्राम अपने विचार और अपने विचारां दे विच हमेशा ही साडा कोई ना कोई वखरा विषय हुंदा है। सो तुसी फिर कॉल करदे हो अपने विचार साडे विचारां दे नाल सांझे करदे हो ते बहुत सोहणे लगदे हो, बहुत वधिया विचार लगदे ने और सुणन वालियां नूं वी बड़े वधिया लगदे ने। सो धन्नवाद करदे हां उहनां साडे प्यारे प्यारे कॉलरां दा जो कि अपने बड़े ही अनमोल वचन लै के अपने साढ़े प्रोग्राम आते हैं। सो धन्यवाद उन्होंने सारे का। तो अज का जो साडा विषय है वो है गड्डी। जिस तरह कहते हैं कि इंसान है ना, इंसान की भी जिहड़ी गड्डी है जीवन साथी तो बिना नहीं है। बिल्कुल। सो गड्डी जिहड़ी जीवन साथी दे नाल ही है, ये ना समझना कि पता नहीं किहड़ी गड्डी की गल करते हैं। गड्डियां वैसे बहुत हैगियां होर भी तरह तरह दियां, पर मैं असी गल कर रहे हैं फिर देखो जीवन साथी है उस तो बिना गड्डी नहीं चलती चलती। बिल्कुल। तो साढ़े स्टूडियो का जो नंबर है 03007072246 चक लो फोन घुमा दिओ नंबर और चले आओ काशी टीवी दे वेड़े अंदर, क्योंकि अज असी लैके आए हैं तुहाडे वास्ते जो अज दा साडा विषय है वह है गड्डी। तो अज आप गल करांगे गड्डी ते। तो अज साढ़े कोलर आए ने वीर जी, अपने कोलर आए ने देखते हैं कि वह गड्डी बारे की लै गया। हैलो जी, कौन तो कितों बोलते जी? हैलो चिंकी ग्रुप। हैलो जी। हैलो। हैलो कौन बोलते सर जी? बलवीर बोलता। बलवीर बोलता जी पचंगी। वाह जी, आओ जी पचंगी जी, आओ जी आओ जी जी आया नू किस्सा हुंदा सी पुराना, ओदियां दो कटप्पे मैं सुनावां तुहानू। हां जी। गड्डी चल दी तारां ते, गड्डी चल दिए तारां ते, अगे माइया नित मिलदा हुण मिलदा करारां ते, अगे मोमी नित मिलदा हुण मिलदा करारां ते, ओ गड्डी चल दिए सीखां ते, गड्डी चल दिए सीखां ते, अगे माइया नित मिलदा हुण मिलदा तरीकां ते, अगे रूप नित मिलदा हुण मिलदा तरीकां ते, ओ गड्डी चल दिए टेशन ते,
ਗੱਡੀ ਚੱਲਦੀ ਏ ਟੇਸ਼ਨ ਤੇ ਪਰਾਂ ਹਟ ਤੂੰ ਬਾਬੂ ਸਾਨੂੰ ਮਾਇਆ ਦੇਖਣ ਦੇ ਪਰ ਹਟ ਰੂਪ ਸਮਰਾਏ ਮੈਨੂੰ ਬਲਵੀਰ ਨੂੰ ਦੇਖਣ ਦੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਜੀ ਕੀ ਬਾਤ ਆ ਵਾਹ ਜੀ ਵਾਹ ਜੀ ਮੇਰੀ ਗੱਲ ਸੁਣੋ ਤੁਸੀਂ ਕਹਿੰਦੇ ਜੀ ਅੱਗੇ ਰੂਪ ਨਿਤਮਲ ਦਾ ਹੁਣ ਮਿਲਦਾ ਕਰਾਰਾਂ ਤੇ ਬਹੁਤ ਹੀ ਹਰਮਨ ਪਿਆਰੇ ਕਲਾਕਾਰ ਵਾਕਈ ਹਰਮਨ ਪਿਆਰੇ ਆ ਜੀ ਬਿਲਕੁਲ ਬਿਲਕੁਲ ਬਹੁਤ ਪੁਰਾਣੇ ਕਲਾਕਾਰ ਕੌਣ ਨਹੀਂ ਜਾਣਦਾ ਇਹਨਾਂ ਨੂੰ ਯੂਕੇ ਦੇ ਵਿੱਚ ਬਲਵੀਰ ਭਚੰਗੀ ਜੀ ਕਿਆ ਆਵਾਜ਼ ਹੈ ਸਾਰੀ ਦੁਨੀਆ ਦੀ ਕਿਆ ਗਾਣੇ ਦਾ ਵੀ ਅੰਦਾਜ਼ ਹੈ ਗੋਡ ਬਲੈਸ ਯੂ ਮੇਰੇ ਵੀਰ ਜੀ ਗੋਡ ਬਲੈਸ ਯੂ ਸਦਾ ਖੁਸ਼ ਰਹੋ ਆਬਾਦ ਰਹੋ ਰੱਬ ਤੁਹਾਨੂੰ ਹਮੇਸ਼ਾ ਹੀ ਚੜ੍ਹਦੀਆਂ ਕਲਾ 'ਚ ਰੱਖੇ ਅਤੇ ਇਹ ਸਾਡੇ ਵੀਰ ਬਲਵੀਰ ਭਚੰਗੀ ਜੀ ਮੈਂ ਕਿਹਾ ਜੀ ਬਹਿ ਜਾ ਬਹਿ ਕਰ ਦਿੱਤੀ ਜੀ ਮੈਂ ਤਾਂ ਕਹਿੰਦਾ ਪੁਰਾਣਾ ਹੈ ਨਾ ਤਾਰੀਫ ਕਰੂੰ ਕਿਆ ਉਸਕੀ ਜਿਸਨੇ ਇਹਨੇ ਬਣਾਇਆ ਕਾਫੀ ਦੇਰ ਬਾਅਦ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਆ ਕਿਉਂਕਿ ਸਿਸਟਮ ਜਿਹੜਾ ਸਾਡਾ ਸੀ ਥੋੜਾ ਜਿਹਾ ਖਰਾਬ ਹੋ ਚੁੱਕਾ ਸੀ ਔਰ ਹੁਣ ਸਿਸਟਮ ਲੱਗ ਗਿਆ ਤੇ ਹੁਣ ਠੀਕ ਠਾਕ ਆ ਤੇ ਅੱਜ ਦਾ ਵਿਸ਼ਾ ਹੈ ਤੁਹਾਡਾ ਗੱਡੀ ਹਾਂਜੀ ਸਰ ਜੀ ਗੱਡੀ ਤਾਂ ਬਹੁਤ ਪ੍ਰਕਾਰ ਦੀ ਮੇਰੇ ਦੋਸਤੋ ਹੁੰਦੀ ਆ ਰੇਲ ਗੱਡੀ ਵੀ ਆ ਬੱਸ ਗੱਡੀ ਵੀ ਆ ਕਾਰ ਦੀ ਵੀ ਟਰੱਕ ਦੀ ਵੀ ਬੋਲਦਾਂ ਦੀ ਵੀ ਗੱਡੀ ਹੁੰਦੀ ਸੀ ਤੁਹਾਨੂੰ ਪਤਾ ਲੱਗਦੀ ਉਹ ਗੱਡੀ ਵੀ ਚਲਾਉਂਦੇ ਉਹ ਗੱਡਾ ਸੀ ਬਹਿ ਕੀ ਕਹਿ ਸਕਦੇ ਹਾਂ ਕ੍ਰਿਸ਼ਟੀ ਗੱਡੀ ਜੀਵਨ ਦੇ ਸਫ਼ਰ ਦੀ ਗੱਡੀ ਜਿਹੜੀ ਕਿ ਆਦਮ ਵੇਲੇ ਤੋਂ ਚੱਲੀ ਆ ਰਹੀ ਆ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਨੂੰ ਜਿਉਣ ਵਾਸਤੇ ਬਹੁਤ ਕੁਛ ਕਰਨਾ ਪੈਂਦਾ ਆ ਜੇਕਰ ਆਪਣਾ ਜੀਵਨ ਸਾਥੀ ਅੱਛਾ ਮਿਲ ਜਾਏ ਤਾਂ ਫਿਰ ਤਾਂ ਸੋਨੇ ਦੇ ਸੁਹਾਗਾ ਹਾਂ ਸੋ ਜੀਵਨ ਦੇ ਸਫ਼ਰ ਦੀ ਬਾਤ ਅੱਜ ਆਪਾਂ ਕਰਾਂਗੇ ਉਹ ਗੱਡੀ ਕਿਸ ਤਰ੍ਹਾਂ ਦੀ ਸਾਡੀ ਚੱਲ ਰਹੀ ਆ ਕਿਸ ਤਰ੍ਹਾਂ ਦੀ ਸਾਡੀ ਜ਼ਿੰਦਗੀ ਲੰਘ ਰਹੀ ਆ ਦੋਸਤੋ ਕਿ ਇਸ ਜ਼ਿੰਦਗੀ ਦਾ ਸਫ਼ਰ ਵੀ ਬੜਾ ਕਸੂਤਾ ਪਜੀਦਾ ਹੈ ਮੰਜ਼ਿਲ ਦੀ ਗੱਲ ਤਾਂ ਦੁਰੇਡੀ ਪੰਧ ਸਹੇੜਨੇ ਬਾਬੇ ਆਦਮ ਦਾ ਕਸੀਦਾ ਹੈ ਬਾਬੇ ਆਦਮ ਤੋਂ ਚੱਲੀ ਆ ਰਹੀ ਬਾਤ ਹੈ ਜ਼ਿੰਦਗੀ ਦਾ ਜਿਹੜਾ ਪੰਧ ਸਹੇੜਨਾ ਆ ਇਹ ਗੱਡੀ ਜਿਹੜੀ ਆ ਬਹੁਤ ਔਖੀ ਆ ਕਿਉਂਕਿ ਰੋਟੀ ਦਾ ਮਸਲਾ ਹਰ ਆਦਮੀ ਲਈ ਇੱਕ ਚੁਣੌਤੀ ਹੈ ਆਪਾਂ ਦੇਖ ਲਓ ਦੇਸ਼ ਛੱਡ ਕੇ ਪ੍ਰਦੇਸ਼ ਮੱਲਿਆ ਕਾਹਦੇ ਲਈ ਰੋਟੀ ਵਾਸਤੇ ਤਾਂ ਕਿ ਜ਼ਿੰਦਗੀ ਵਧੀਆ ਲੰਘੇ ਬਿਲਕੁਲ ਜੀ ਹਾਂ ਰੋਟੀ ਦਾ ਮਸਲਾ ਹਰ ਆਦਮੀ ਲਈ ਇੱਕ ਚੁਣੌਤੀ ਹੈ ਕਸਬੱਟੀ ਹੈ ਗੁੰਝਲ ਸਮਝਣੀ ਕੋਈ ਔਖੀ ਨਹੀਂ ਪਰ ਇਹ ਬੱਕਰੀ ਗੱਲ ਹੈ ਕਿ ਹੱਥੀ ਇੱਕ ਹੱਥੀ ਕਮਾਉਂਦਾ ਹੈ ਦੂਜੇ ਲਈ ਵਿਹਲਾ ਅਨਾਜ ਸੰਜੀਦਾ ਹੈ ਭਾਵ ਜਿਹਨਾਂ ਨੂੰ ਹੈ ਨਾ ਬੜਬੜੀਆਂ ਜਾਇਦਾਦਾਂ ਵਿਰਸੇ 'ਚੋਂ ਮਿਲ ਜਾਂਦੀਆਂ ਉਹ ਵਿਹਲੇ ਹੀ ਰੋਟੀਆਂ ਖਾਈ ਜਾਂਦੇ ਆ ਫਰਕ ਬਹੁਤ ਵਾ ਹਾਂ ਮੇਰੇ ਦੋਸਤੋ ਮੈਨੂੰ ਤਾਂ ਆਪਣੇ ਵੱਖਰੇ ਰਸਤੇ ਅਪਣਾਉਣੇ ਪਏ ਤੇ ਬਡਾਰੂਆਂ ਦੇ ਕਸਬ ਮੈਨੂੰ ਰਾਸ ਨਾ ਪਏ ਕਿਉਂਕਿ ਵਿਦਿਆ ਮੇਰੇ ਲਈ ਇੱਕ ਚੁਣੌਤੀ ਸੀ ਹੁਣ ਸਾਡੇ ਬਜ਼ੁਰਗ ਅਨਪੜ੍ਹ ਸੀ ਉਹ ਇਹੋ ਪੁਰਾਣੇ ਕੰਮ ਕਰਦੇ ਸੀ ਤੇ ਮੈਂ ਸੋਚਿਆ ਵੀ ਜਦ ਤਾਈਂ ਕਿ ਪੜ੍ਹਾਈ ਹੋਊਗੀ ਨਾ ਵਿਦਿਆ ਆਊਗੀ ਨਾ ਇਹ ਗਰੀਬੀ ਦੂਰ ਨਹੀਂ ਹੋਣੀ ਹਾਂ ਤਾਂ ਮੈਨੂੰ ਆਪਣੇ ਵੱਖਰੇ ਰਸਤੇ ਅਪਣਾਉਣੇ ਪਏ ਬਡਾਰੂਆਂ ਦੇ ਕਸਬ ਮੈਨੂੰ ਰਾਸ ਨਾ ਪਏ ਵਿਦਿਆ ਮੇਰੇ ਲਈ ਇੱਕ ਚੁਣੌਤੀ ਸੀ ਥੋੜੀ ਸੀ ਜਾਂ ਬਹੁਤੀ ਸੀ ਮੈਂ ਜਾਣਿਆ ਉੱਚਾ ਇਲਮ ਹੀ ਸਫਲਤਾ ਰਹੀ ਵਾਹਿਦ ਅਕੀਦਾ ਹੈ ਦੇਖੋ ਜੇਕਰ ਤੁਸੀਂ ਹੈ ਨਾ ਇੱਥੇ ਇੰਗਲੈਂਡ ਦੇ ਵਿੱਚ ਨਾ ਆਏ ਹੁੰਦੇ ਤੁਹਾਨੂੰ ਅੱਛੇ ਕਾਰੋਬਾਰ ਨਾ ਮਿਲਦੇ ਆਪਣੀ ਤੁਹਾਡੀ ਵੀ ਜ਼ਿੰਦਗੀ ਜਿਹੜੀ ਆ ਇਹ ਬਦਲਣੀ ਨਹੀਂ ਸੀ ਮੋਮੀ ਸਾਹਿਬ ਵੀ ਦੇਖ ਲਓ ਜਿਹੜਾ ਕੰਮ ਕਰ ਰਹੇ ਆ ਤੁਹਾਡੇ ਲਈ ਹਰ ਵੇਲੇ ਆਪਾਂ ਲਈ ਵਧੀਆ ਤੋਂ ਵਧੀਆ ਸਬਜੈਕਟ ਨੇ ਵੀ ਵਿਦਿਆ ਲਈ ਆ ਔਰ ਕਿਸ ਵੀ ਹੈ ਬਿਲਕੁਲ ਸਹੀ ਗੱਲ ਹੈ ਜੀ ਬਿਲਕੁਲ ਸਹੀ ਗੱਲ ਹੈ ਅੱਗੇ ਸੁਣਨਾ ਕਿ ਕੁਦਰਤ ਦੀ ਹਰ ਰਮਜ਼ ਇਨਸਾਨ ਨੂੰ ਕਹਿੰਦੀ ਸਨ ਮੇਰੀ ਬਖਸ਼ੀ ਬੁੱਧੀ ਨੂੰ ਤੂੰ ਸਮਝ ਜੇ ਤੇਰੇ ਸਾਥੀਆਂ ਮਹਿਲ ਚੁਬਾਰੇ ਪਾ ਲਏ ਤੇ ਤੇਰੇ ਹਿੱਸੇ ਕਿਉਂ ਚੌਂਪੜੇ ਹੀ ਰਹੇ
ਹੁਣ ਬਾਤ ਤਾਂ ਸਮਝਣ ਦੀ ਹੈ ਮੇਰੇ ਦੋਸਤ। ਬਿਲਕੁਲ ਸਹੀ। ਹਾਂ, ਤੇਰੇ ਕਦਮਾਂ ਤੇ ਕਿਹੜੀ ਬਦਬਖਤ ਜੰਜੀਰ ਨਾਗਨੀ ਗਨਕੀਦਾ ਹੈ। ਉਹ ਗਨਕੀ ਜਿਹੜੀ ਹੈ ਨਾ ਸੀਗੀ, ਉਹ ਦਿਨ ਖਿੱਚੀ ਜਾਂਦੀ। ਤੂੰ ਵੀ ਤਾਂ ਇਹ ਦੁਨੀਆਂ ਤੇ ਉਸ ਤਰ੍ਹਾਂ ਜਿਸ ਤਰ੍ਹਾਂ ਬਾਕੀ ਦੇ ਆ। ਕਿਸੇ ਦੇ ਮੋਢਿਆਂ ਤੇ ਸਫ਼ਰ ਕਰਿੰਦਿਆਂ ਕਿਹਨੇ ਮੰਜ਼ਿਲ ਪਾਈ ਹੈ। ਹਾਂ, ਕਿਸੇ ਦੇ ਮੋਢਿਆਂ ਤੇ ਸਫ਼ਰ ਕਰਿੰਦਿਆਂ ਕਿਹਨੇ ਮੰਜ਼ਿਲ ਪਾਈ ਹੈ। ਜੁਝਾਰੂ ਬੁੱਧੀਜੀਵੀਆਂ ਆਪਣੇ ਪੈਰੀ ਚੱਲ, ਤਾਰਿਆਂ ਤੋਂ ਪਾਰ ਆਪਣੀ ਮੰਜ਼ਿਲ ਦਿਖਾਈਏ, ਖੁਦ ਦਿਖਾਈਏ। ਧਰਤੀ ਮੈਂ ਤੇ ਮੈਂ ਮੇਰੇ ਆਪਣੇ ਵਾਲੀ ਕੁੱਲੀ ਗੁੱਲੀ ਜੁੱਲੀ ਬੁਝਾਰਤ ਬੇਅਮੀਦਾ ਹੈ। ਹੁਣ ਬਹੁਤੇ ਸਾਡੇ ਲੋਕ ਇੱਥੇ, ਤੁਸੀਂ ਕਹੋਗੇ ਇੰਨੇ ਲਫ਼ਜ਼ ਕਿਉਂ ਆਏ ਆ। ਮੇਰੇ ਆਪਣੇ ਜਿਹੜੇ ਲੋਕ ਆ ਬਹੁਤ ਹੀ ਅਜੇ ਵੀ ਮੇਰੇ ਦੋਸਤੋ ਗਰੀਬੀ ਦੇ ਵਿੱਚ ਚੁਲਸੇ ਜਾ ਰਹੇ ਆ ਜੀ। ਉਹਨਾਂ ਲਈ ਬੇਅਮੀਦਾ ਹੋਈ ਆ, ਕਿਉਂਕਿ ਉਹ ਜਿਹੜੀਆਂ ਸਰਕਾਰਾਂ ਆ ਉਹਨਾਂ ਨੂੰ ਆਪਣੇ ਹੱਕ ਨਹੀਂ ਲੈਣ ਦਿੰਦੀਆਂ। ਸੋ ਦੁਨੀਆਂ 'ਤੇ ਕੋਈ ਵੀ ਗੱਲ ਵੈਸੇ ਇੱਡੀ ਮੁਸ਼ਕਿਲ ਨਹੀਂ ਕਿ ਜਿਹੜੀ ਜਿਹਦਾ ਜਿਹੜੀ ਸਮੱਸਿਆ ਦਾ ਸੰਭਵ ਹੁੰਦਾ ਨਹੀਂ ਉਹ ਹੱਲ। ਕੋਈ ਐਸੀ ਸਮੱਸਿਆ ਨਹੀਂ ਜਿਹਦਾ ਹੱਲ ਨਾ ਹੋਵੇ, ਕਿਉਂਕਿ ਹਾਦਸੇ ਵੀਰਾਨੀਆਂ ਬਰਬਾਦੀਆਂ ਇਹ ਤਾਂ ਹਰ ਮੋੜ 'ਤੇ ਪ੍ਰਬਲ ਜੀ। ਪਰ ਪਿਆਰੇ, ਤੱਕਣਾ ਔਰਾਂ ਦੇ ਸ਼ਹਿਰ ਦੇ ਸਹਾਰੇ, ਤੇਰੀ ਮੰਜ਼ਿਲ ਤੈਨੂੰ ਵਾਜਾ ਮਾਰੇ ਆ ਲਕਨਾਰੇ, ਤੇਰੀ ਗੱਡੀ ਦੀ ਅਜ਼ਲ ਅੰਬਰਾਂ ਤਾਈਂ ਜੇਤੂ ਆਵਾਜ਼ਾਂ ਮਾਰੇ ਭੁੱਖਾਂ ਮਾਰੇ, ਕਿਉਂਕਿ ਸੰਘਰਸ਼ ਜੀਵਨ ਦੀ ਪੂੰਜੀ ਹੈ। ਸਿਦਕੀਆਂ ਕਰੀ ਸਫਲਤਾ ਗੂੰਜੀ ਹੈ, ਚੰਗੇਰੀ ਆਸ ਭਵਿੱਖਤਾ ਲਈ ਭਵਿੱਖ ਲਈ ਸੁਨਹਿਰੀ ਬਗੀਚਾ ਹੈ, ਸੁਨਹਿਰੀ ਬਗੀਚਾ ਹੈ, ਸੁਖਹਿਰੀ ਬਗੀਚਾ ਹੈ। ਇਸ ਜ਼ਿੰਦਗੀ ਦਾ ਸਫ਼ਰ ਵੀ ਬੜਾ ਕਸੂਤਾ ਪਚੀਦਾ ਹੈ, ਕਿਉਂਕਿ ਮੰਜ਼ਿਲ ਦੀ ਗੱਲ ਤਾਂ ਗਰੇਡੀ ਪਨ ਸਹੇੜਨਾ ਹੀ ਬਾਬੇ ਆਦਮ ਦਾ ਕਸੀਦਾ ਹੈ, ਕਸੀਦਾ ਹੈ, ਕਸੀਦਾ। ਇਹ ਸੀ ਮੇਰੀ ਜ਼ਿੰਦਗੀ ਦਾ ਸਫ਼ਰ ਦੀ ਗੱਡੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ। ਥੈਂਕ ਯੂ, ਬਹੁਤ ਵਧੀਆ ਸਰ ਜੀ, ਬਹੁਤ ਵਧੀਆ ਜੀ। ਜੈ ਗੁਰਦੇਵ, ਧੰਨਵਾਦ ਜੀ, ਧੰਨਵਾਦ। ਵਾਹ ਜੀ ਵਾਹ। ਸਾਡੇ ਕਾਂਸ਼ੀ ਟੀਵੀ ਦੇ ਪ੍ਰੈਜ਼ੈਂਟਰ ਵੀ ਨੇ ਅਤੇ ਸਾਡੇ ਬਹੁਤ ਹੀ ਸੂਝਵਾਨ ਲੇਖਕ ਸਾਡੇ ਲਈ ਦਵਾਨਾ ਨਾ ਓਨਲੀ ਇਹ ਵੀ ਨੇ ਪਿਆਰਾ ਲਾਲ ਬੰਗਲ ਜੀ। ਸੋ ਬਹੁਤ ਰਿਸਪੈਕਟ ਹੈ, ਧੰਨਵਾਦ ਹੈ ਸਰ ਜੀ ਤੁਹਾਡਾ, ਜੋ ਤੁਸੀਂ ਆਪਣੇ ਬਹੁਤ ਹੀ ਵਧੀਆ ਪਿਆਰੇ ਪਿਆਰੇ ਬਚਨ ਸੁਣਾ ਕੇ ਗਏ ਹੋ ਅੱਜ ਗੱਡੀ ਦੇ। ਦੇਖੋ ਗੱਡੀ ਚੱਲਦੀ ਆ ਇਸ ਤਰ੍ਹਾਂ ਕਿ ਆਪਾਂ ਪਹਿਲਾਂ ਜੇ ਦੇਖੀਏ ਨਾ, ਅੱਜ ਆਪਣੇ ਮੁਲਕ ਦੇ ਵਿੱਚ ਵੀ ਉੱਥੇ ਜਿਹੜੇ ਹਾਲਾਤ ਹੈ, ਬਿਲਕੁਲ ਹਾਲਾਤਾਂ ਨੇ ਕੀ ਹਾਲ ਕੀਤੇ ਹੋਏ ਆ। ਹਰ ਇਨਸਾਨ ਜਾਣੀ ਕਿ ਉੱਥੇ ਘਰ ਘਰ ਕਹਿੰਦੇ ਵੀ ਅਸੀਂ ਆਪਣੀ ਹੈ ਨਾ ਜਿਹੜੀ ਜ਼ਿੰਦਗੀ ਦੀ ਗੱਡੀ ਕਿੱਦਾਂ ਚਲਾਈਏ, ਜਿਹੜੇ ਗਰੀਬ ਖਾਸ ਕਰਕੇ ਬਹੁਤ ਔਖੇ ਜ਼ਿੰਦਗੀ ਦੀ ਗੱਡੀ ਕਿੱਦਾਂ ਚਲਾਈਏ। ਉਹ ਬਸ ਸਾਰੇ ਕਹਿੰਦੇ ਚਲੋ ਮੇਰਾ ਕੋਈ ਪੁੱਤਰ ਬਾਹਰ ਚਲ ਜਾਵੇ, ਮੇਰਾ ਬੱਚਾ ਬਾਹਰ ਚਲ ਜਾਵੇ, ਮੇਰਾ ਬੱਚਾ, ਬਿਲਕੁਲ ਸਿਰਫ ਆਪਣੀ ਜ਼ਿੰਦਗੀ ਦੀ ਗੱਡੀ ਚਲਾਉਣ ਵਾਸਤੇ ਉਹ ਬਹੁਤ ਕੁਛ ਅੱਜ ਕੱਲ੍ਹ ਕਰ ਰਹੇ ਨੇ। ਸੋ ਇਸਦੇ ਨਾਲ ਅਗਲੀ ਕੋਲ ਲੈਂਦੇ ਹਾਂ ਪਹਿਲਾਂ। ਹੈਲੋ ਜੀ, ਜੈ ਗੁਰਦੇਵ ਕੌਣ ਕਿੱਥੋਂ ਬੋਲਦੇ ਜੀ? ਹੈਲੋ, ਗੱਡੀ ਜਿਦਾਂ ਹੈ ਨਾ ਆਪਣੇ ਇੰਡੀਆ ਦੇ ਵਿੱਚ ਟਰੱਕ ਨੂੰ ਵੀ ਆਪਾਂ ਗੱਡੀ ਕਹਿੰਦੇ ਹਾਂ ਨਾ, ਤੇ ਇਸ ਤਰ੍ਹਾਂ ਹੀ ਹੈ। ਇਹ ਮੈਂ ਨਾ ਤੁਹਾਨੂੰ ਇਹ ਡਿਊਟ ਸੁਣਾਊਂਗਾ, ਦੁਕਾਨਾਂ ਮੈਂ ਸੁਣਾਊਂਗਾ, ਤੇ ਕੋਈ ਜਾਣਾ ਹੈ ਨਾ ਬਾਹਰੋਂ ਪਤਾ ਲੱਗਦਾ ਉਹਨੂੰ ਵੀ ਇਹ ਟਰੱਕ ਡਰਾਈਵਰ ਆ ਗੱਡੀ ਬਹੁਤ ਖਤਰਨਾਕ ਚਲਾਉਂਦਾ ਹੈ ਨਾ, ਤੇ ਕੋਈ ਉਹਦੀ ਵਾਈਫ ਨੂੰ ਆ ਕੇ ਦੱਸ ਦਿੰਦਾ ਵੀ ਤੇਰੇ ਘਰ ਵਾਲਾ ਉਹ ਗੱਡੀ ਕਿੱਦਾਂ ਚਲਾਉਂਦਾ ਹੈਗਾ, ਤੇ ਉਹ ਉਹਦੀਆਂ ਗੱਲਾਂ ਜੋ ਕੁਛ ਉਹ ਕਰਦਾ ਬਾਹਰ ਉਹੀ ਉਹਨੂੰ ਸੁਣਾ ਰਿਹਾ, ਤੇ ਉਹ ਸਮਝ ਜਾਂਦਾ ਕਿ ਇਹ ਤਾਂ ਉਹ ਗੱਲ ਹੋਈ ਧੀਏ ਗੱਲ ਕਰਨ ਉਹ ਕੰਨ ਕਰ ਸੁਣਨ ਵਾਲਾ ਕੀਤਾ ਕਮੇਡੀਅਨ ਗੀਤ ਮੈਂ ਪੇਸ਼ ਕਰਨ ਲੱਗਿਆ। ਸੋ ਦੁਕਾਨਾ ਪਹਿਲੀ ਜਿਹੜੀ ਆਵਾਜ਼ ਤਾਂ ਨਹੀਂ ਮੇਰੀ, ਆਵਾਜ਼ ਤਾਂ ਮੇਰੀ ਹੋਊਗੀ ਲੇਕਿਨ ਇਹੋ ਡਰਾਈਵਰ ਦੇ ਘਰ ਵਾਲੀ ਦੀ ਆ, ਤੇ ਫਿਰ ਉਸ ਤੋਂ ਬਾਅਦ ਤਰਤੀਬ ਵਾਰ ਜੀ ਚੱਲੂਗਾ। ਚਲੋ ਡਰਾਈਵਰ ਦੇ ਘਰ ਵਾਲੀ ਜੀ ਹਾਂ। ਮੇਰਾ ਯਾਰ ਸੁਭਾਅ ਦਾ ਬੰਕਾ, ਉਹਦੇ ਕੰਮ ਵਿੱਚ ਨਾ ਕੋਈ ਸ਼ੰਕਾ, ਮੇਰਾ ਯਾਰ ਸੁਭਾਅ ਦਾ ਬੰਕਾ, ਉਹਦੇ ਕੰਮ ਵਿੱਚ ਨਾ ਕੋਈ ਸ਼ੰਕਾ, ਜਦੋਂ ਥੱਲੇ ਹੋਵੇ ਗੱਡੀ ਭਾਵੇਂ ਛੋਟੀ ਹੋ ਜਾਂ ਵੱਡੀ, ਭਾਵੇਂ ਥੱਲੇ ਹੋਵੇ ਗੱਡੀ ਭਾਵੇਂ ਛੋਟੀ ਹੋ ਜਾਂ ਵੱਡੀ, ਫਾਹੇ ਕਿਲੋਮੀਟਰਾਂ ਦੇ ਫਾਹੇ ਕਿਲੋਮੀਟਰਾਂ ਦੇ, ਉਹ ਤਾਂ ਵੱਡੀ ਜਾਂਦਾ ਆ ਗੱਡੀ ਸੌ ਦੀ ਸਪੀਡ, ਉੱਤੇ ਛੱਡੀ ਜਾਂਦਾ ਆ ਗੱਡੀ ਸੌ ਦੀ ਸਪੀਡ ਛੱਡੀ ਜਾਂਦਾ ਆ, ਸੋਹਣਾ
100 ਦੀ ਸਪੀਡ ਉੱਤੇ ਛੱਡੀ ਜਾਂਦਾ ਆ ਉਹ ਝੱਟ ਪੀਤੀ ਮੇਰੀ ਲੈ ਗਈ ਜੋ ਮੈਂ ਕਹਿਣਾ ਸੀ ਤੂੰ ਕਹਿ ਗਈ ਨੀ ਝੱਟ ਪੀਤੀ ਮੇਰੀ ਲੈ ਗਈ ਜੋ ਮੈਂ ਕਹਿਣਾ ਸੀ ਤੂੰ ਕਹਿ ਗਈ ਜਦੋਂ ਲੱਗਿਆ ਹੋਵੇ ਨਾਕਾ ਭਾਵੇਂ ਬਾਬਾ ਹੋ ਜਾ ਕਾਕਾ ਉਹ ਜਦੋਂ ਲੱਗਿਆ ਹੋਵੇ ਨਾਕਾ ਭਾਵੇਂ ਬਾਬਾ ਹੋ ਜਾ ਕਾਕਾ ਲਾ ਕੇ ਕੱਚੇ ਛੋਟੇ ਉਹ ਲਾ ਕੇ ਕੱਚੇ ਛੋਟੇ ਰੂਟ ਤੇ ਭਜਾਉਣੀ ਪੈਂਦੀ ਆ ਗੱਡੀ 60 ਤੇ ਚਲਾਈਏ ਤੇ ਸ਼ਰਮ ਆਉਂਦੀ ਆ ਗੱਡੀ 40 ਤੇ ਚਲਾਈਏ ਤੇ ਸ਼ਰਮ ਆਉਂਦੀ ਆ ਨੀ ਗੱਡੀ 60 ਤੇ ਚਲਾਈਏ ਤਾਂ ਸ਼ਰਮ ਆਉਂਦੀ ਆ ਜਦੋਂ ਦੱਸਦੇ ਸੀ ਲੋਕੀ ਮੇਰਾ ਦਿਲ ਹੱਸਿਆ ਕੱਲ ਦੱਸਦੇ ਸੀ ਲੋਕੀ ਮੇਰਾ ਦਿਲ ਹੱਸਿਆ ਕੱਲ ਬੈਠੀ ਤੇਰੇ ਕੋਲ ਜਾ ਕੇ ਪਤਾ ਲੱਗਿਆ ਅੱਜ ਬੈਠੀ ਤੇਰੇ ਕੋਲ ਜਾ ਕੇ ਪਤਾ ਲੱਗਿਆ ਉਹ ਪਾ ਘੇਰੇ ਉੱਤੇ ਗੇਰ ਪਾ ਘੇਰੇ ਉੱਤੇ ਗੇਰ ਰੇਸ ਛੱਡੀ ਜਾਂਦਾ ਆ ਗੱਡੀ 100 ਦੀ ਸਪੀਡ ਉੱਤੇ ਛੱਡੀ ਜਾਂਦਾ ਆ ਸੋਹਣਾ 100 ਦੀ ਸਪੀਡ ਉੱਤੇ ਛੱਡੀ ਜਾਂਦਾ ਆ ਕਦੇ ਦੇਖੀ ਨਾਲ ਜਾ ਕੇ ਓਏ ਕਦੇ ਦੇਖੀ ਨਾਲ ਜਾ ਕੇ ਨੀ ਤੂੰ ਚੰਬੇ ਤੋਂ ਨੀ ਬੰਬੇ ਕਦੇ ਦੇਖੀ ਨਾਲ ਜਾ ਕੇ ਨੀ ਤੂੰ ਚੰਬੇ ਤੋਂ ਨੀ ਬੰਬੇ ਕਿੰਨੇ ਦਿਨ ਰਾਤ ਖੁੱਲੀਆਂ ਨੀ ਅੱਖਾਂ ਵਿੱਚ ਲੰਘੇ ਕਿੰਨੇ ਦਿਨ ਰਾਤ ਖੁੱਲੀਆਂ ਨੀ ਅੱਖਾਂ ਵਿੱਚ ਲੰਘੇ ਉਹ ਕੋਈ ਲੱਖ ਕਹਿ ਮਾੜਾ ਕੋਈ ਲੱਖ ਕਹਿ ਮਾੜਾ ਛਿੱਟ ਲਾਉਣੀ ਪੈਂਦੀ ਆ ਗੱਡੀ 60 ਤੇ ਚਲਾਈਏ ਤੈ ਸ਼ਰਮ ਆਉਂਦੀ ਆ ਗੱਡੀ 60 ਤੇ ਚਲਾਈਏ ਤੈਂ ਸ਼ਰਮ ਆਉਂਦੀ ਆ ਮੇਰਾ ਯਾਰ ਹੈ ਡਰਾਈਵਰ ਕਿਉਂ ਕਰਾਂ ਨਾ ਮੈਂ ਮਾਣ ਮੇਰਾ ਯਾਰ ਹੈ ਡਰਾਈਵਰ ਕਿਉਂ ਕਰਾਂ ਨਾ ਮੈਂ ਮਾਣ ਇਹ ਵੀ ਦੇਸ਼ ਦੇ ਸਿਪਾਹੀਆਂ ਵਾਂਗੂ ਰੱਖੇ ਤਲੀ ਜਾਣ ਇਹ ਵੀ ਦੇਸ਼ ਦੇ ਸਿਪਾਹੀਆਂ ਵਾਂਗੂ ਰੱਖੇ ਤਲੀ ਜਾਣ ਘਰ ਛੱਡ ਇਹ ਵੀ ਓਏ ਘਰ ਛੱਡ ਇਹ ਵੀ ਝੂੜੇ ਵਾਲੀ ਨੱਡੀ ਜਾਂਦਾ ਆ ਗੱਡੀ 100 ਦੀ ਸਪੀਡ ਉੱਤੇ ਛੱਡੀ ਜਾਂਦਾ ਆ ਸੋਹਣਾ 100 ਦੀ ਸਪੀਡ ਉੱਤੇ ਛੱਡੀ ਜਾਂਦਾ ਆ ਓਏ ਬਲਵੀਰ ਵਰਗਾ ਜੇ ਨਾਲ ਹੋਵੇ ਨੀ ਕਲਿੰਡਰ ਬਲਵੀਰ ਵਰਗਾ ਜੇ ਨਾਲ ਹੋਵੇ ਨੀ ਕਲਿੰਡਰ ਫਿਰ ਟੇਪ ਦੀ ਨਾ ਲੋੜ ਕੱਲਾ ਬਹੁਤ ਹੈ ਪਤੰਦਰ ਫਿਰ ਟੇਪ ਦੀ ਨਾ ਲੋੜ ਕੱਲਾ ਬਹੁਤ ਹੈ ਪਤੰਦਰ ਉਹਦੇ ਲਿਖਣੇ ਦੀ ਕਲਾ ਉਹਦੇ ਲਿਖਣੇ ਦੀ ਕਲਾ ਸਭ ਨੂੰ ਹਸਾਉਂਦੀ ਆ ਗੱਡੀ 60 ਤੇ ਚਲਾਈਏ ਤੇ ਸ਼ਰਮ ਆਉਂਦੀ ਆ ਗੱਡੀ 60 ਤੇ ਚਲਾਈਏ ਤੇ ਸ਼ਰਮ ਆਉਂਦੀ ਆ ਗੱਡੀ 30 ਤੇ ਚਲਾਈਏ ਤਾਂ ਸ਼ਰਮ ਆਉਂਦੀ ਆ ਵਾਹ ਜੀ ਬਸਰਾ ਜੀ ਇਹ 30-60 ਤੇ ਹੀ ਨਾ ਸ਼ਰਮ ਆਉਂਦੀ ਤਾਂ ਬਸ 100 ਤੇ ਹੀ ਰੱਖੋ ਇੰਡੀਆ ਡਰਾਈਵਰਾਂ ਨਾਲ ਹੁੰਦਾ ਹੀ ਆ ਜੀ ਤੁਸੀਂ ਦੇਖਿਆ ਹੋਣਾ ਕਮਾਲ ਕਰਤੀ ਮਹਾਰਾਜ ਤੁਸੀਂ ਕਮਾਲ ਕਰਤੀ ਵੈਰੀ ਵੈਰੀ ਨਾਈਸ ਥੈਂਕ ਯੂ ਤੁਹਾਡਾ ਬਹੁਤ ਬਹੁਤ ਵੀਰ ਜੀ ਓਕੇ ਜੀ ਸ਼ੁਕਰੀਆ ਸ਼ੁਕਰੀਆ ਜੀ ਥੈਂਕ ਯੂ ਬਸਰਾ ਜੀ ਥੈਂਕ ਯੂ ਜੀ ਕਿਆ ਬਾਤ ਹੈ ਜੀ ਗੱਡੀ 100 ਦੀ ਸਪੀਡ ਤੇ ਚਲਾਉਣੀ ਚਾਹੀਦੀ ਆ ਹਾਂ ਕੋਈ ਨਹੀਂ ਜੇ ਟਰੈਕਟਰ ਲੱਗਦੀ ਆ ਲੱਗ ਲੈਣ ਦੇ ਬੈਠ ਹੋ ਜਾਣਾ ਇੱਥੇ ਬੈਠ ਹੋ ਜਾਣਾ ਕਿਆ ਬਾਤਾਂ ਬਸਰਾ ਜੀ ਨਹੀਂ ਰੀਸਾਂ ਤੁਹਾਡੀਆਂ ਵੀ ਜੀ ਧੰਨਵਾਦ ਕਰਦੇ ਹਾਂ ਸਾਡੇ ਬਲਵੀਰ ਬਸਰਾ ਜੀ ਜੋ ਕਿ ਲੈਸਟਰ ਤੋਂ ਸਮਰਾਟ ਸਾਹਿਬ ਜੀ ਇੱਕ ਮੈਂ ਵੀ ਗੱਲ ਕਰਨੀ ਤਾਂ ਆਪਣੇ ਜਿੱਦਾਂ ਕਾਂਛੀ ਟੀ ਵੀ ਵਾਸਤੇ ਜੀ ਅਸੀਂ ਅਪੀਲ ਕਰਦੇ ਹਾਂ ਤਾਂ ਦੇਖੋ ਵੀ ਇਹ ਇਹ ਵੀ ਗੱਡੀ ਚਲਾਉਣੀ ਪੈਂਦੀ ਹੈ ਵੀ ਜਾਣੀ ਕਿ ਕਾਂਛੀ ਟੀ ਵੀ ਜਿਹੜਾ ਚਲਾਉਣ ਵਾਸਤੇ ਵੀ ਇੱਥੇ ਥੋੜ੍ਹੀ ਜ਼ਰੂਰ ਮਦਦ ਕਰਿਆ ਕਰੋ ਕਿਉਂ ਕਾਂਛੀ ਟੀ ਵੀ ਦੇ ਵਿੱਚ ਬਹੁਤ ਖਰਚ ਆਉਂਦੇ ਆ ਦੇਖੋ ਜੀ ਬਹੁਤ ਹਜ਼ਾਰਾਂ ਦੇ ਹਿਸਾਬ ਨਾਲ ਖਰਚ ਆਉਂਦੇ ਸਾਹਮਣੇ ਅਤੇ ਇਸ ਵੇਲੇ ਥੋੜ੍ਹੀ ਜਿਹੀ ਆਪਾਂ ਨੂੰ ਮਦਦ ਦੀ ਲੋੜ ਹੈਗੀ ਹਾਲੇ ਵੀ ਸੋ ਸਾਡੇ ਵੱਲੋਂ ਬੇਨਤੀ ਹੈ ਕਿ ਕਾਂਛੀ ਟੀ ਵੀ ਸਾਡਾ ਮੀਡੀਆ ਇੱਕੋ ਇੱਕ ਤੇ ਹੈ ਇੱਕੋ ਇੱਕ ਮੀਡੀਆ ਇਸ ਕਰਕੇ ਆਪਾਂ ਇਸ ਨੂੰ ਕਾਮਯਾਬ ਹੀ ਰੱਖਣਾ ਹੈ ਇਸ ਕਰਕੇ ਇਹ ਸਭ ਤੁਹਾਡੇ ਹੱਥੇ ਤੁਹਾਡੇ ਹੱਥੇ ਆ ਹਾਂਜੀ ਸੋ ਜ਼ਰੂਰ ਤੁਸੀਂ ਮਾੜੀ ਮਾੜੀ ਹੈਲਪ ਕਰਿਆ ਕਰੋ ਤਾਂ ਇਸ ਦੇ ਨਾਲ ਅਗਲੀ ਕੋਲ ਲਓ ਵੀ ਹੈਲੋ ਜੀ ਜੈਗੋ ਦੇ ਕੌਣ ਤੋਂ ਕਿੱਥੋਂ ਬੋਲਦੇ ਜੀ ਹੈਲੋ ਜੀ ਜੈਗੁਰਦੇਵ ਧਨਗੁਰਦੇਵ ਆਓ ਜੀ ਧਨਗੁਰਦੇਵ ਜਤਿੰਦਰ ਸਿੰਘ ਜਾਲਫ ਜੀ ਹਾਂਜੀ ਹਾਂਜੀ ਵੈਲਕਮ ਸਰ ਜੀ ਹਾਂਜੀ ਆਪਣੇ ਇੱਕ ਤਾਂ 100 ਪੌਂਡ ਮੇਰਾ ਲਿਖ ਲਓ ਜੀ ਕਿਆ ਬਾਤਾਂ ਕਿਆ ਬਾਤਾਂ ਵਾਹ ਜੀ 100 ਪੌਂਡ ਸਾਡੇ ਜਤਿੰਦਰ ਸਿੰਘ ਜਾਲਫ ਜੀ ਦੇਖੋ ਮਾੜੀ ਜੀ ਇਹੀ ਗੱਲ ਕੀਤੀ ਤੇ ਸਾਡੇ ਵੀਰ ਜੀ ਕਹਿੰਦੇ ਜੀ 100 ਪੌਂਡ ਮੇਰਾ ਲਿਖ ਲਓ ਕਿਆ ਬਾਤ ਹੈ ਇਸ ਤਰ੍ਹਾਂ ਏਦਾਂ ਹੋਣੀ ਚਾਹੀਦੀ ਆ ਬਹੁਤ ਬਹੁਤ ਧੰਨਵਾਦ ਵੀਰ ਜੀ ਜਤਿੰਦਰ ਸਿੰਘ ਜੀ 100 ਪੌਂਡ ਥੈਂਕ ਯੂ ਸਰ ਜੀ ਹਾਂਜੀ ਹਾਂਜੀ ਤੋ ਅੱਜ ਹੈਗਾ ਸਬਜੈਕਟ ਹੈਗਾ ਜੀ ਗੱਡੀ ਜੀ ਤੇ ਗੱਡੀ ਜਿਹੜੀ ਹੈ ਆਪਾਂ ਕਹਿੰਦੇ ਗੱਡੀ ਜਿਹੜੀ ਹੈ ਕਈ ਵਾਰ ਆਪਾਂ ਕਹਿੰਦੇ ਗੱਡੀ ਲੀਹੋਂ ਲੈ ਗਈ ਜੀ ਪਰ ਉਹਦੇ ਆਪੋਜ਼ਿਟ ਜਦੋਂ ਆਪਾਂ ਕਹਿੰਦੇ ਆ ਤੇ ਆਪਾਂ ਕਹਿੰਦੇ ਉਹਦੀ ਗੁੱਡੀ ਅਸਮਾਨ ਤੇ ਚੜੀ ਹੋਈ ਆ ਜੀ ਜੀ
ਠੀਕ ਹੈ, ਮਤਲਬ ਆਪਾਂ ਗੱਡੀ ਸਮਾਨ ਤੇ ਨਹੀਂ ਚੜਦੇ, ਗੁੱਡੀ ਸਮਾਨ ਤੇ ਚੜਦੇ ਆ। ਇਸ ਕਰਕੇ ਉਹ ਗੱਲ ਉੱਥੇ ਆ ਜਾਂਦੀ ਜੀ, ਕਈ ਵਾਰੀ ਆਪਾਂ ਗੱਲ ਕਰਦੇ ਹਾਂ ਜੀ ਕਿੱਦਾਂ ਕੰਮ ਕਰਦਾ ਤੇ ਬੰਦਾ ਕਹਿੰਦਾ ਬਸ ਗੱਡੀ ਚੱਲੀ ਜਾਂਦੀ ਆ, ਚੱਲੀ ਜਾਂਦੀ ਬਿਲਕੁਲ। ਹਾਂਜੀ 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 ਬਿਲਕੁਲ, ਤੇ ਗੁੱਡੀ ਜਿਹੜੀ ਆ ਗੱਲ ਉੱਥੇ ਕੀ ਆ ਜਾਂਦੀ ਆ। ਹਾਂਜੀ ਤੇ ਸ਼ੁਰੂ ਕਰਦਾ ਮੈਂ। ਹਾਂਜੀ ਲਿਖਿਆ ਸੀਗਾ, ਗੁੱਡੀ ਕਿਸੇ ਦੀ ਸੀ ਚੜੀ ਅਸਮਾਨ, ਕਿਸੇ ਦੀ ਗੱਡੀ ਲੀਹੋਂ ਲੈ ਗਈ। ਵਾਹ, ਗੁੱਡੀ ਕਿਸੇ ਦੀ ਸੀ ਚੜੀ ਅਸਮਾਨ, ਕਿਸੇ ਦੀ ਗੱਡੀ ਲੀਹੋਂ ਲੈ ਗਈ। ਵਾਹ ਜੀ ਵਾਹ, ਜਿੱਤਾ ਦਿੱਤਾ ਜਿਨ੍ਹਾਂ ਦੇ ਮੁਕੱਦਰਾਂ ਨੇ ਸਾਥ, ਝੱਟ ਗੱਡੀ ਨਵੀਂ ਲੈ ਲਈ। ਵਾਹ, ਦਿੱਤਾ ਜਿਨ੍ਹਾਂ ਦੇ ਮੁਕੱਦਰਾਂ ਨੇ ਸਾਥ, ਝੱਟ ਗੱਡੀ ਨਵੀਂ ਲੈ ਲਈ। ਹੈ ਚੱਲਦੀ ਦਾ ਨਾਮ ਗੱਡੀ ਇਹਨੂੰ ਚੱਲੀ ਜਾਣ ਦੇ, ਹੈ ਚੱਲਦੀ ਦਾ ਨਾਮ ਗੱਡੀ ਇਹਨੂੰ ਚੱਲੀ ਜਾਣ ਦੇ, ਗ੍ਰਸਤ ਦੀ ਵੀ ਗੱਡੀ ਚੱਲੇ ਜੋੜਿਆਂ ਦੇ ਨਾਮ ਤੇ, ਗੱਡੀ ਵਿਛੜੇ ਮਿਲਾਵੇ ਕਈ ਵਾਰ, ਪਿਆਰਿਆਂ ਨੂੰ ਦੂਰ ਲੈ ਗਈ। ਗੱਡੀ ਕਿਸੇ ਦੀ ਸੀ ਚੜੀ ਅਸਮਾਨ, ਕਿਸੇ ਦੀ ਗੱਡੀ ਲੀਹੋਂ ਲੈ ਗਈ। ਲਾਈਨਾਂ ਨੇ ਜੀ ਜੀ, ਉਹ ਬੀਤ ਗਿਆ ਕੱਲ ਇੱਥੇ ਅੱਜ ਵੀ ਨੀ ਰਹਿਣਾ ਏ, ਜ਼ਿੰਦਗੀ ਦੀ ਗੱਡੀ ਨੇ ਸਟੇਸ਼ਨ ਤੇ ਲੈਣਾ ਏ, ਬੀਤ ਗਿਆ ਕੱਲ ਇੱਥੇ ਅੱਜ ਵੀ ਨੀ ਰਹਿਣਾ ਏ, ਜ਼ਿੰਦਗੀ ਦੀ ਗੱਡੀ ਨੇ ਸਟੇਸ਼ਨ ਤੇ ਲੈਣਾ ਏ। ਜਿਹਨੂੰ ਫੁੱਲਾਂ ਦੀ ਸੀ ਹੁੰਦੀ ਬਰਸਾਤ, ਜ਼ਿੰਦਗੀ ਨੂੰ ਹੋਣੀ ਲੈ ਗਈ। ਗੁੱਡੀ ਕਿਸੇ ਦੀ ਸੀ ਚੜੀ ਅਸਮਾਨ, ਕਿਸੇ ਦੀ ਗੱਡੀ ਲੀਹੋਂ ਲੈ ਗਈ। ਦਿੱਤਾ ਜਿਨ੍ਹਾਂ ਦੇ ਮੁਕੱਦਰਾਂ ਨੇ ਸਾਥ, ਝੱਟ ਗੱਡੀ ਨਵੀਂ ਲੈ ਲਈ। ਤੋ ਆਖੀ ਲੈਣਾ ਜੀ, ਲਈ ਰਾਂਝਿਆਂ ਨੇ ਗੱਡੀ ਕਹਿੰਦੇ ਨੱਡੀਆਂ ਕਮਾਉਣ ਲਈ, ਜ਼ਾਲ ਫੁੱਲ ਗੱਡੀ ਪੌਂਡ ਡਾਲਰ ਕਮਾਉਣ ਲਈ, ਉਹ ਲਈ ਰਾਂਝਿਆਂ ਨੇ ਗੱਡੀ ਕਹਿੰਦੇ ਨੱਡੀਆਂ ਕਮਾਉਣ ਲਈ, ਜ਼ਾਲ ਫੁੱਲ ਗੱਡੀ ਪੌਂਡ ਡਾਲਰ ਕਮਾਉਣ ਲਈ, ਉਹ ਗੱਡੀ ਹਵਾ ਨਾਲ ਕਰਦੀ ਕਲੋ, ਜੀਟੀ ਰੋਡ ਉੱਤੇ ਪੈ ਗਈ। ਗੁੱਡੀ ਕਿਸੇ ਦੀ ਸੀ ਚੜੀ ਅਸਮਾਨ, ਕਿਸੇ ਦੀ ਗੱਡੀ ਲੀਹੋਂ ਲੈ ਗਈ। ਜਿੱਤਾ ਜਿਨ੍ਹਾਂ ਦੇ ਮੁਕੱਦਰਾਂ ਨੇ ਸਾਥ, ਝੱਟ ਗੱਡੀ ਨਵੀਂ ਲੈ ਲਈ। ਗੁੱਡੀ ਕਿਸੇ ਦੀ ਸੀ ਚੜੀ ਅਸਮਾਨ, ਕਿਸੇ ਦੀ ਗੱਡੀ ਥੱਲੀ ਹੋਂ ਲੈ ਗਈ। ਤੋ ਬਹੁਤ ਬਹੁਤ ਸ਼ੁਕਰੀਆ ਜੀ ਜਾਲਮ ਜੀ, ਬਹੁਤ ਹੀ ਪਿਆਰਾ ਗੀਤ ਸੀਗਾ, ਬਹੁਤ ਹੀ ਵਧੀਆ। ਗੱਡੀ ਦੇ ਤੁਸੀਂ ਜੋ ਇਹ ਗੀਤ ਲਿਖਿਆ ਬਹੁਤ ਵਧੀਆ ਜੀ, ਪਰ ਇਹਦੇ ਵਿੱਚ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਜਿਹੜਾ ਤੁਸੀਂ ਕਿਹਾ ਕਿ ਗ੍ਰਿਸ ਦੀ ਗੱਡੀ ਚੱਲੇ ਜੋੜਿਆਂ ਦੇ ਨਾਲ। ਬਿਲਕੁਲ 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 ਬਿਲਕੁਲ, ਜੋੜਿਆਂ ਦੇ ਨਾਮ ਤੇ ਚੱਲਦੀ ਹੈ। ਓਹ ਹੋ ਹੋ, ਬਿਲਕੁਲ ਬਿਲਕੁਲ, ਹਾਰਟ ਟੱਚ ਕਰਨ ਵਾਲੀ ਗੱਲ ਕੀਤੀ ਜੀ ਇਹ ਤੁਸੀਂ, ਬਹੁਤ ਵਧੀਆ। ਵਿੱਚੋਂ ਕਿਤੇ ਮਿਸ ਹੋ ਜਾਵੇ ਤਾਂ ਉਸੇ ਵੇਲੇ ਗੱਡੀ ਖੜੀ ਹੋ ਜਾਂਦੀ ਹੈ। ਵਾਹ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਅਤੇ ਜਿਹੜਾ ਇੱਕ ਤੁਸੀਂ 100 ਪੁਆਇੰਟ ਦਾਨ ਵੀ ਕੀਤਾ ਹੈ, ਬਹੁਤ ਬਹੁਤ ਧੰਨਵਾਦ ਹੈ ਜੀ। ਕਾਂਛੀ ਟੀ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ, ਕਾਂਛੀ ਟੀ ਵੀ ਦੀ ਮੈਨੇਜਮੈਂਟ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਨੇ ਸਾਰੇ ਜਿੰਨੇ ਵੀ ਪ੍ਰਜੈਂਟਰ ਹਨ ਔਰ ਜਿੰਨੀ ਮੈਨੇਜਮੈਂਟ ਜਿਹੜੇ ਸਾਡੇ। ਥੈਂਕ ਯੂ ਸਰ ਜੀ, ਥੈਂਕ ਯੂ, ਬਹੁਤ ਬਹੁਤ ਥੈਂਕ ਯੂ, ਓਕੇ, ਥੈਂਕ ਯੂ ਸਰ ਜੀ। ਵਾਹ ਜੀ ਵਾਹ, ਸਾਡੇ ਇਸੇ ਤਰ੍ਹਾਂ ਜਤਿੰਦਰ ਸਿੰਘ ਜਾਲਫ ਜੀ, ਦੇਖੋ ਮਾੜੀ ਜੀ ਅਸੀਂ ਰਿਕੁਐਸਟ ਕੀਤੀ, ਮਾੜੀ ਜੀ ਗੱਲ ਕੀਤੀ ਵੀ ਕਾਂਛੀ ਟੀ ਵੀ ਨੂੰ ਅੱਜ ਲੋੜ ਹੈ। ਸਾਡੇ ਵੀਰ ਜੀ ਉਹਨੇ ਸਿੱਧਾ ਹੀ ਜੜ ਕੇ ਕਹਿੰਦੇ ਜੀ 100 ਪੁਆਇੰਟ ਮੇਰੇ ਵੱਲੋਂ ਰੱਖ ਲਿਖ ਲਓ। ਮੈਂ ਕਹਿੰਦਾ ਇਸੇ ਤਰ੍ਹਾਂ ਪ੍ਰਜੈਂਟਰ ਹੁਣ ਦੇਖੋ ਕਿ ਕੋਈ ਲੋੜ ਹੀ ਨਾ ਪਵੇ, ਹਰ ਵਾਰ ਕਹਿਣ ਨੂੰ ਕਹਿਣ ਦੀ ਲੋੜ ਹੀ ਨਾ ਪਵੇ ਜੇ ਕਿਤੇ ਸਾਡੇ ਇੱਦਾਂ ਦੇ ਦਿਲ ਵਾਲੇ ਕੀ ਕਰ ਸਕਦੇ ਜਿਹੜੇ ਇਹ ਵੀ ਕੰਮ ਬੈਲ ਬੱਤੇ ਆਉਂਦੇ ਰਹਿੰਦੇ ਨਹੀਂ, ਨਾਲੇ ਦੇਖੋ ਅੱਜ ਕੱਲ੍ਹ ਮਹਿੰਗਾਈ ਦੇਖੋ ਕਿੰਨੀ ਹੋ ਰਹੀ ਹੈ, ਇਸ ਕਰਕੇ ਆਪਾਂ ਨੂੰ ਘਰਾਂ 'ਚ ਵੀ ਸਾਰਾ ਇਹੀ ਹਾਲ ਹੀ ਹੈ, ਥੋੜ੍ਹਾ ਥੋੜ੍ਹਾ ਕਰਕੇ ਜਿੰਨਾ ਵੀ ਜਾਣੀ ਕਿ ਨਾ ਹੋ ਸਕੇ ਜ਼ਰੂਰ ਤੁਸੀਂ ਕਾਂਛੀ ਟੀ ਵੀ ਦੀ ਮਦਦ ਕਰੋ,
क्योंकि आ देखो तुम प्रोग्राम देखते हो बड़े वधिया तो वधिया प्रोग्राम कांशी टीवी की मैनेजमेंट तुहाडे वास्ते लैके आउंदी है सो इस करके तुम भी जरूर कांशी टीवी का थोड़ा जिन्नी भी हफ्ते हो उन्होंने जिदा ज्यादा नहीं थोड़ा थोड़ा जरूर करो तो इस अगली कॉल हो गई जी हेलो जी जगदेव कौन से कितने बोल रहे जी हेलो हेलो जी हेलो मैं लगता कॉल ड्रॉप हो गई चलो इसी तरह खर्च पत्ते तो चलता रहता इतने चलते रहेंगे क्यों भी संगत सत्य चलता है नहीं बिल्कुल जी बिल्कुल ये भी देखो एक अज तो जिदा साडा विशा है गड्डी है सो गड्डी जिहड़ी कांशी टीवी की मैनेजमेंट है ना देखो किन्ना वड्डा इन्होंने उपराला करके एक अपना मीडिया खड़ा किया तो इस गड्डी भी आप चलती रखना कोल लो जी हेलो जी जगदेव कौन कि बोलते जी हाँ जी बलबीर जी तुहानू जी रूप जी नू ते विजय मोमी साहब नू ते तुहाडे सारे स्टाफ नू तुहाडे सारे दर्शकों नू पीटरवरा तो गुरदेव सिंह भोगल वालों आदाब नमस्कार सत श्री अकाल जय गुरदेव ते वाहिगुरु जी का खालसा वाहिगुरु जी की फतेह जी हर फतेह कबूल है मंजूर है सर जी ते साडे वालों भी साडे वड्डे सत्कार योग गुरदेव सिंह भोगल जी साढ़े सर जी सत श्री अकाल जी ते जय गुरुदेव जी रूप जी आज गड्डी ते मेरे को कुछ बहुता नहीं है कहन नू जी ते बहुता कुछ नहीं है कहन नू पर मैं बाद दे बेचे दो बंद जरूर सुनावांगा ते पहला मैं दसना चाहना गड्डी ते एक दो जड़े मुहावरे ने अखाण ने मैं दसण की कोशिश करदा ठीक है सर जी क्योंकि गड्डी तो आप सारे नू पता ही है रेल गड्डी मैं रेल ट्रेन या बस का ट्रक कह लो जी आप कह दें तो रूप जी जे एक जे अखाण के मुहावरे दो चार मैं पेश कर लगा भाई एक एक हैगा गड्डी चल पैनी जी गड्डी चल पैनी का मतलब यह मुहावरा है भी कम चालू हो गया कम चालू हो गया जे कहे जे को पुछे भी कि भाई तू नवा नवा काम खोलिया भी कहना गड्डी चल चल पी गड्डी चल पी हाँ जी कम चालू हो गया कम तुर पिया मतलब जी जी ते दूसरा हैगा गड्डी चलाना हाँ जी गड्डी चलाना ए भी मुहावरा है एदा मतलब हुंदा भाई किसे काम नू बड़ी फुर्ती नाल करना जी गड्डी मंगू तेज जनी जी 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 काली काली काम करना छेती छेती काम करना मतलब जी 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 है ना जी फिर हैगा रूप जी एक हैगा पे रेल गड्डी बनाना जी एदा रेल गड्डी बनाने दा मतलब हुंदा भाई रेल गड्डी दी नकल करनी जी गड्डी वांग भजाउणा जनी जी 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 फिर हैगा एक मुहावरा हैगा कि किसे नू गड्डी चाड़ देना गड्डी चाड़ देना मतलब इस दुनिया तो ओनू विदा कर देना मार देना जानी बिल्कुल जी बिल्कुल सही गल है ना जी गड्डी चाड़ ए मुहावरा एक हैगा रेल दी एक हैगा रेल गड्डी दी ली जी रेल गड्डी दी ली दा मतलब हुंदा पे गड्डी दी पटड़ी जी ते आपा एक होर गल बहुत कहंदे हुंदे से जे इत्थे तो हुण भुल गए कहंदे वी नहीं है ਤੇ ਅਸੀਂ ਕਹਿੰਦੇ ਹੁੰਦੇ ਭਾਈ ਭਾਈ ਗੱਡੀ ਦੀ ਲਿਹੋ ਲੀ ਆ ਜਾਈ ਹਾਂਜੀ ਲਿਹੋ ਲੀ ਆ ਜਾਈ ਮਾਤਾ ਸਿੱਧਾ ਗੱਡੀ ਦੀ ਲੀ ਵਾਂਗ ਬਸ ਲਾਈਨ ਦੇ ਤਾਂ ਹਾਂਜੀ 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 ਲਾਈਨ ਦੇ ਉੱਤੇ ਆਈ ਜਾਣਾ ਹਾਂ ਇਦਾਂ ਜਾਣੀ ਮੈਂ ਲਿਹੋ ਲੀ ਆ ਜਾਈ ਜੀ ਇਦਾਂ ਕਹਿੰਦੇ ਹੁੰਦੇ ਸੀ ਆਪਾਂ ਬਿਲਕੁਲ ਜੀ ਬਿਲਕੁਲ ਹਾਂ ਤੇ ਮਹਿਰੂਪ ਜੀ ਹੁਣ ਮੈਂ ਤੁਹਾਨੂੰ ਇੱਕ ਦੋ ਬੰਦ ਸੁਣਾਉਣਾ ਮੋ ਇੱਕ ਉਹ ਦ੍ਰਿਸ਼ ਪੇਸ਼ ਕਰਦਾ ਜਦੋਂ ਅਸੀਂ ਇਹਦੇ ਨੂੰ ਆਉਣ ਲਈ ਘਰੋਂ ਤੋਰੀ ਦਾ ਸੀ ਸਟੇਸ਼ਨ ਤੇ ਗੱਡੀ ਚੜ੍ਹਦੇ ਸੀ ਤੇ ਉਹੋ ਜਿਹੇ ਉਹ ਦ੍ਰਿਸ਼ ਮੈਂ ਪੇਸ਼ ਕਰਨ ਲੱਗਾ ਛੋਟਾ ਜਿਹਾ ਹਾਂਜੀ ਲਿਖਿਆ ਬੇ ਪਿੰਡ ਛੱਡ ਜਦੋਂ ਪਰਦੇਸੀ ਆਉਣ ਲੱਗੇ ਓਹੋ ਪਿੰਡ ਛੱਡ ਜਦੋਂ ਪਰਦੇਸੀ ਆਉਣ ਲੱਗੇ ਬੇਬੇ ਸ਼ਹਿਰ ਤੱਕ ਪਰਿਵਾਰ ਦੇ ਨਾਲ ਆਈ ਕਦੇ ਮੂੰਹ ਚੁੰਮੇ ਤੇ ਕਦੇ ਸਿਰ ਤੇ ਹੱਥ ਫੇਰੇ ਭਰੇ ਦਿਲ ਤੋਂ ਮਮਤਾ ਭਰੀ ਅਸੀਸ ਆਈ ਉਹ ਕਹਿੰਦੀ ਸੀ ਪੁੱਤ ਸਾਡਾ ਬਲੈਰ ਚੱਲਿਆ ਬਿਲਕੁਲ ਜੀ ਬਿਲਕੁਲ ਪਿੰਡ ਛੱਡ ਜਦੋਂ ਪਰਦੇਸੀ ਆਉਣ ਲੱਗੇ ਬੇਬੇ ਸ਼ਹਿਰ ਤੱਕ ਪਰਿਵਾਰ ਦੇ ਨਾਲ ਆਈ ਕਦੇ ਮੂੰਹ ਚੁੰਮੇ ਤੇ ਕਦੇ ਸਿਰ ਤੇ ਹੱਥ ਫੇਰੇ ਭਰੇ ਦਿਲ ਚੋਂ ਮਮਤਾ ਭਰੀ ਅਸੀਸ ਆਈ ਬਈ ਭੈਣਾਂ ਭਾਈਆਂ ਦੀਆਂ ਧਾਹਾਂ ਅੰਬਰ ਛੂਹਣ ਲੱਗੀਆਂ ਭੈਣਾਂ ਭਾਈਆਂ ਦੀਆਂ ਧਾਹਾਂ ਅੰਬਰ ਛੂਹਣ ਲੱਗੀਆਂ ਰੂਪ ਜੀ ਕਦੋਂ ਭਲਾ ਭੈਣਾਂ ਭਾਈਆਂ ਦੀਆਂ ਧਾਹਾਂ ਅੰਬਰ ਛੂਹਣ ਲੱਗੀਆਂ
ਗੱਡੀ ਸਟੇਸ਼ਨ ਤੇ ਜਦੋਂ ਆ ਖੜੀ ਹੋਈ ਬਈ ਗੱਡੀ ਤੁਰੀ ਤੇ ਦੂਰ ਤੱਕ ਰਿਹਾ ਵੇਂਦਾ ਚੁੰਨੀ ਦੰਦਾਂ ਵਿੱਚ ਬੇਬੇ ਸੀ ਘੁੱਟ ਫੜੀ ਹੋਈ। ਜਦੋਂ ਜਦੋਂ ਬੀਬੀਆਂ ਏਦਾਂ ਕੋਈ ਦੁਖੀ ਹੋਣ ਤਾਂ ਮੂੰਹ ਚ ਚੁੰਨੀ ਲੈ ਲੈਂਦੀਆਂ ਹੁੰਦੀਆਂ ਸੀ। ਹਾਂਜੀ ਉਹ ਵਿਦਾਈ ਦਾ ਵਿਛੋੜਾ ਨੀ ਨਾ ਸਹਿ ਜਾਂਦਾ। ਹਾਂ ਵਿਛੋੜੇ ਦੇ ਸਹਿ ਵਿਛੋੜਾ ਉਹ ਜੀ ਭੈਣਾਂ ਭਾਈਆਂ ਦੀਆਂ ਤਾਹਾਂ ਅੰਬਰ ਛੂਣ ਲੱਗੀਆਂ। ਗੱਡੀ ਸਟੇਸ਼ਨ ਤੇ ਜਦੋਂ ਆ ਖੜੀ ਹੋਈ ਓਏ ਗੱਡੀ ਤੁਰੀ ਤੇ ਦੂਰ ਤੱਕ ਰਿਹਾ ਵੇਂਦਾ ਚੁੰਨੀ ਦੰਦਾਂ ਵਿੱਚ ਬੇਬੇ ਸੀ ਘੁੱਟ ਫੜੀ ਹੋਈ। ਯਾਰੋ ਚੁੰਨੀ ਦੰਦਾਂ ਵਿੱਚ ਬੇਬੇ ਸੀ ਘੁੱਟ ਫੜੀ ਹੋਈ। ਬਈ ਭੁੱਖ ਨਾਲੋਂ ਨਾ ਵੱਡਾ ਦੁੱਖ ਕੋਈ, ਭੁੱਖ ਨਾਲੋਂ ਨਾ ਵੱਡਾ ਦੁੱਖ ਕੋਈ, ਇਹ ਤੋਂ ਛੁਟਕਾਰਾ ਪਾਉਣ ਖਾਤਰ ਬਾਹਰ ਦਾ ਰੁੱਖ ਕੀਤਾ। ਅਣਖ ਆਣ ਵੀ ਦਾ ਤੇ ਲਾ ਛੱਡੀ, ਨਾਲੇ ਕੌੜਾ ਜ਼ਹਿਰ ਜੁਦਾਈ ਦਾ ਘੁੱਟ ਪੀਤਾ। ਭੁੱਖ ਨਾਲੋਂ, ਬਹੁਤ ਸ਼ੁਕਰੀਆ ਰੂਪ ਜੀ, ਭੁੱਖ ਨਾਲੋਂ ਨਾ ਵੱਡਾ ਦੁੱਖ ਕੋਈ, ਇਹ ਤੋਂ ਛੁਟਕਾਰਾ ਪਾਉਣ ਖਾਤਰ ਬਾਹਰ ਦਾ ਰੁੱਖ ਕੀਤਾ। ਅਣਖ ਆਣ ਵੀ ਦਾ ਤੇ ਲਾ ਛੱਡੀ, ਨਾਲੇ ਕੌੜਾ ਜ਼ਹਿਰ ਜੁਦਾਈ ਦਾ ਘੁੱਟ ਪੀਤਾ। ਬਈ ਜਿਸ ਮਿੱਟੀ ਤੋਂ ਜੁਦੇ ਨਾ ਰਹਿ ਸਕੀਏ, ਜਿਸ ਮਿੱਟੀ ਤੋਂ ਜੁਦੇ ਨਾ ਰਹਿ ਸਕੀਏ, ਉਸ ਮਾਂ ਨਾਲੋਂ ਵੀ ਦਿੱਤਾ ਤੋੜ ਸਾਨੂੰ। ਬਈ ਮਾਂ ਦੀ ਮਮਤਾ ਤੋਂ ਸਖਣਾ ਜਿਉਣ ਕਾਹਦਾ ਭੁਗਲ, ਗੈਰਾਂ ਨਾਲ ਹੈ ਦਿੱਤਾ ਜੋੜ ਸਾਨੂੰ। ਜਿਸ ਮਿੱਟੀ ਤੋਂ ਜੁਦੇ ਨਾ ਰਹਿ ਸਕੀਏ, ਉਸ ਮਾਂ ਨਾਲੋਂ ਵੀ ਦਿੱਤਾ ਤੋੜ ਸਾਨੂੰ। ਮਾਂ ਦੀ ਮਮਤਾ ਤੋਂ ਸਖਣਾ ਜਿਉਣ ਕਾਹਦਾ ਭੁਗਲ, ਗੈਰਾਂ ਨਾਲ ਹੈ ਦਿੱਤਾ ਜੋੜ ਸਾਨੂੰ। ਰੂਪ ਜੀ ਗੈਰਾਂ ਨਾਲ ਹੈ ਦਿੱਤਾ ਜੋੜ ਸਾਨੂੰ। ਬਲਵੀਰ ਜੀ ਗੱਡੀ ਰਾਹੀਂ ਸਾਨੂੰ ਅਸੀਂ ਇੱਧਰ ਇਹਨਾਂ ਮੁਲਕਾਂ ਵਿੱਚ ਜੁੜ ਗਏ ਸੀ ਜੀ। ਗੱਡੀ ਲੈ ਕੇ ਆਏ ਸੀ ਸਾਨੂੰ, ਪਹਿਲਾਂ ਤੁਰੇ ਸੀ ਤੇ ਗੱਡੀ 'ਚ ਤੁਰੇ ਸੀ, ਗੱਡੀ ਤੁਰੇ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਸਰ ਜੀ, ਹਾਜ਼ਰੀ ਲਾ ਲਿਓ ਮੇਰੇ ਵੀਰ ਅੱਜ ਜੀ, ਬਹੁਤ ਤਕੜੀ ਹਾਜ਼ਰੀ ਜੀ, ਬਹੁਤ ਤਕੜੀ ਤਕੜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ, ਧੰਨਵਾਦ ਸਰ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇਹ ਜੀ ਸਾਡੇ ਕਿੰਨੇ, ਤੁਸੀਂ ਤਕਰੀਬਨ ਸਾਰੇ ਜਾਣਦੇ ਜਾਣਦੇ, ਇੱਕੋ ਇੱਕ ਨੇ ਸਾਡੇ ਗੁਰਦੇਵ ਸਿੰਘ ਭੋਗਲ ਜੀ ਪੀਟਰਬਰਾ ਤੋਂ, ਅਤੇ ਸਾਡੇ ਜਾਲਕ ਜੀ ਹੋ ਗਏ, ਅਤੇ ਸਾਡੇ ਸਰ ਕਾਰੀ ਲਾਲ ਬੰਗਲ ਜੀ ਹੋ ਗਏ, ਹੋਰ ਬਹੁਤ ਬੜੇ ਤਕੜੇ ਤਕੜੇ ਕੋਲਰ ਆਉਂਦੇ ਨੇ, ਬਹੁਤ ਵਧੀਆ ਵਧੀਆ ਵਿਚਾਰ ਦੇ ਕੇ ਜਾਂਦੇ ਨੇ। ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਕੋਲਰਾਂ ਦਾ, ਅਤੇ ਇਸ ਦੇ ਨਾਲ ਹੀ ਦੇਖਦੇ ਹਾਂ ਕਿ ਸਾਡੇ ਅਗਲੇ ਕੋਲਰ ਕੀ ਲੈ ਕੇ ਆਏ ਨੇ। ਹੈਲੋ ਜੀ, ਜਗਦੇਵ ਕੰਨ ਕਿੱਥੋਂ ਬੋਲਦੇ ਜੀ? ਹੈਲੋ ਜੀ, ਧੰਨ ਗੁਰਦੇਵ, ਮੈਂ ਨਿਰਮਲ ਬੋਲ ਰਹੀ ਹਾਂ। ਆਓ ਜੀ ਨਿਰਮਲ ਜੀ, ਆਓ ਜੀ, ਆਓ ਜੀ, ਜੀਆਂ ਨੂੰ ਜੀ। ਬਸ ਥੈਂਕ ਯੂ ਤੁਹਾਡਾ, ਗੱਡੀ ਅੱਜ ਤੁਸੀਂ ਬਿਲੀਵ ਨਹੀਂ ਕਰਨਾ ਕਿ ਮੈਂ 3 ਵਜੇ ਗੱਡੀ 'ਤੇ ਹੀ ਲਿਖ ਕੇ ਹਟੀ, ਥੋੜ੍ਹੀ ਜਿਹੀ ਥੋੜ੍ਹੀਆਂ ਜਿਹੀਆਂ ਲਾਈਨਾਂ। ਸਾਨੂੰ ਪਤਾ ਸੀ, ਇਸੇ ਕਰਕੇ ਤਾਂ ਅਸੀਂ ਟੌਪਿਕ ਗੱਡੀ ਰੱਖਿਆ ਜੀ। ਬਹੁਤ ਵਧੀਆ। ਹਾਂਜੀ, ਮੈਂ ਲਿਖਿਆ ਜੀ ਕਿ ਜਦੋਂ ਗੱਡੀ ਲੰਘਦੀ ਹੈ ਫਾਟਕ ਤੋਂ, ਜਦੋਂ ਗੱਡੀ ਲੰਘਦੀ ਹੈ ਫਾਟਕ ਤੋਂ ਜੀ, ਤਾਂ ਰੁਕਣਾ ਹੀ ਪੈਂਦਾ ਹੈ। ਜਦੋਂ ਗੱਡੀ ਲੰਘਦੀ ਹੈ ਫਾਟਕ ਤੋਂ ਤਾਂ ਰੁਕਣਾ ਹੀ ਪੈਂਦਾ ਹੈ। ਬਿਲਕੁਲ ਜੀ, ਗੱਡੀ ਦੀ ਤਾਕਤ ਅੱਗੇ ਝੁਕਣਾ ਹੀ ਪੈਂਦਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਸਾਰਾ ਟ੍ਰੈਫਿਕ ਰੁਕ ਜਾਂਦਾ ਹੈ, ਧੜਕਣ ਵੱਧ ਜਾਂਦੀ ਹੈ, ਤਾਂਘ ਲੱਗ ਜਾਂਦੀ ਹੈ, ਬੇਸਬਰੀ ਦਾ ਬੰਨ ਟੁੱਟ ਜਾਂਦਾ ਹੈ। ਜੇ ਦੂਜੇ ਪਾਸਿਓਂ ਹੋਰ ਗੱਡੀ ਆ ਜਾਵੇ ਤਾਂ ਬੇਸਬਰੀ ਦਾ ਬੰਨ ਟੁੱਟ ਜਾਂਦਾ ਹੈ। ਗੱਡੀ ਦੀ ਤਾਕਤ ਅੱਗੇ ਕੋਈ ਪੇਸ਼ ਨਾ ਜਾਂਦੀ ਹੈ, ਥੋੜ੍ਹੀ ਦੇਰ ਲਈ ਜ਼ਿੰਦਗੀ ਦੀ ਦੌੜ ਰੁਕ ਜਾਂਦੀ ਹੈ। ਬਹੁਤ ਜੀ ਬਹੁਤ ਸਹੀ ਗੱਲ ਹੈ। ਇੱਕ ਇੱਕ ਪਲ ਔਖਾ ਹੋ ਜਾਂਦਾ ਹੈ, ਸਮੇਂ ਨਾਲ ਧੋਖਾ ਹੋ ਜਾਂਦਾ ਹੈ, ਪਰ ਜਦ ਫਾਟਕ ਖੁੱਲ੍ਹਦਾ ਹੈ ਤਾਂ ਇੱਕ ਝਟਕਾ ਲੱਗ ਜਾਂਦਾ ਹੈ, ਫਿਰ ਸਭ ਕੁਛ ਭੁੱਲ ਜਾਂਦਾ ਹੈ, ਬੰਦਾ ਫਿਰ ਦੌੜ ਲਗਾਉਂਦਾ ਹੈ। ਪਰ ਵਕਤ ਦੀ ਤਾਕਤ ਅੱਗੇ ਉਹਦਾ ਵਸ ਵੀ ਚੁੱਕ ਜਾਂਦਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਰੱਬੀ ਤਾਕਤ ਅੱਗੇ ਕੋਈ ਪੇਸ਼ ਨਾ ਜਾਂਦੀ ਏ ਜੀ, ਪਰ ਇਹ ਖੁਆਹਿਸ਼ਾਂ ਦੀ ਗੱਡੀ
ਪਰ ਇਹ ਖੁਆਹਿਸ਼ਾਂ ਦੀ ਗੱਡੀ ਦੀ ਰਫਤਾਰ ਉਦੋਂ ਤੱਕ ਰੁਕ ਜਾਂਦੀ ਹੈ ਜੀ ਜਦ ਲਾਲ ਬੱਤੀ ਦੇ ਸਿਗਨਲ ਤੇ ਰਫਤਾਰ ਵੀ ਚੁੱਕ ਜਾਂਦੀ ਹੈ। ਬਹੁਤ ਹੀ ਬਹੁਤ ਸਹੀ ਗੱਲ ਹੈ। ਕਹਿੰਦੇ ਇਹ ਖੁਆਹਿਸ਼ਾਂ ਦੀ ਗੱਡੀ ਵੀ ਉਦੋਂ ਰੁਕ ਜਾਂਦੀ ਹੈ ਜਦੋਂ ਲਾਲ ਬੱਤੀ ਦੇ ਸਿਗਨਲ ਤੇ ਰਫਤਾਰ ਵੀ ਚੁੱਕ ਜਾਂਦੀ ਹੈ। ਕਿਤੇ ਨਾ ਕਿਤੇ ਜ਼ਿੰਦਗੀ ਦੀ ਗੱਡੀ ਨੂੰ ਰੁਕਣਾ ਹੀ ਪੈਂਦਾ ਹੈ। ਅੱਖ ਸਲਾਮਾ ਹੋਣ ਫੇਰ ਵੀ ਝੁਕਣਾ ਹੀ ਪੈਂਦਾ ਹੈ। ਛੋਟੀ ਜਿਹੀ ਬਦਲੀ ਅੱਗੇ ਤਾਕਤ ਸੂਰਜ ਦੀ ਵੀ ਚੁੱਕ ਜਾਂਦੀ ਹੈ। ਤੇਜ਼ੀ ਵਾਲੀ ਗੱਡੀ ਦੀ ਵੀ ਸਿਗਨਲ ਤੇ ਰੁਕ ਜਾਂਦੀ ਹੈ। ਤੇਜ਼ੀ ਵਾਲੀ ਗੱਡੀ ਵੀ ਸਿਗਨਲ ਤੇ ਰੁਕ ਜਾਂਦੀ ਹੈ। ਰੱਬ ਦੀ ਰਜ਼ਾ ਹੋਵੇ ਤਾਂ ਹਰੀ ਝੰਡੀ ਵੀ ਝੁੱਲ ਜਾਂਦੀ ਹੈ। ਤਦ ਖੁਸ਼ੀ ਖੁਸ਼ੀ ਗੱਡੀ ਅੱਗੇ ਅੱਗੇ ਵੱਧਦੀ ਜਾਂਦੀ ਹੈ। ਰੱਬ ਦੀ ਰਹਿਮਤ ਹੋਵੇ ਤਾਂ ਕਿਸਮਤ ਦਾ ਫਾਟਕ ਖੁੱਲ ਜਾਂਦਾ ਹੈ। ਬੰਦੇ ਦਾ ਰੁਕਿਆ ਹੋਇਆ ਸਾਹ ਵੀ ਚੱਲਣ ਲੱਗ ਜਾਂਦਾ ਹੈ। ਹਰ ਮੁਸੀਬਤ ਵੀ ਤੇਜ਼ੀ ਨਾਲ ਲੱਗ ਜਾਂਦੀ ਹੈ। ਹਰ ਮੁਸੀਬਤ ਵੀ ਤੇਜ਼ੀ ਨਾਲ ਕੱਟ ਜਾਂਦੀ ਹੈ। ਕਿੰਨੇ ਵੀ ਰੈੱਡ ਸਿਗਨਲ ਆਉਣ ਨਿਰਮਲ ਜ਼ਿੰਦਗੀ ਦੀ ਗੱਡੀ ਜੇ ਰੱਬ ਦੀ ਰਜ਼ਾ ਹੋਵੇ ਤਾਂ ਸਟੇਸ਼ਨ ਤੇ ਕਦੀ ਨਾ ਕਦੀ ਪਹੁੰਚ ਹੀ ਜਾਂਦੀ ਹੈ। ਪਹੁੰਚ ਹੀ ਜਾਂਦੀ। ਵਾਹ ਜੀ ਵਾਹ, ਵਾਹ ਜੀ ਵਾਹ ਬੀਬੀ ਜੀ, ਵੈਰੀ ਨਾਈਸ। ਥੈਂਕ ਯੂ ਜੀ, ਥੈਂਕ ਯੂ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਪਿਆਰੀ ਕਵਿਤਾ ਤੁਹਾਡੀ। ਥੈਂਕ ਯੂ, ਥੈਂਕ ਯੂ ਤੁਹਾਡਾ ਸੁਣਨ ਲਈ। ਥੈਂਕ ਯੂ ਬੀਬੀ ਜੀ, ਥੈਂਕ ਯੂ ਜੀ। ਵਾਹ ਜੀ, ਸਾਡੇ ਬੀਬੀ ਨਿਰਮਲ ਜੀ ਇੱਕ ਜ਼ਿੰਦਗੀ ਦੀ ਗੱਡੀ ਦੇ ਵਿਚਾਰ ਦੇ ਕੇ ਗਏ ਨੇ, ਕਿਆ ਬਾਤ ਹੈ। ਸਹੀ ਗੱਲ ਹੈ ਜੀ, ਜਿੰਨੀਆਂ ਗੱਲਾਂ ਕਹੀਆਂ ਨੇ ਬਹੁਤ ਪਿਆਰੀਆਂ ਗੱਲਾਂ ਸੀ, ਬਹੁਤ ਵਧੀਆ ਕਵਿਤਾ ਸੀਗੀ। ਅਤੇ ਗੱਲ ਚੱਲਦੀ ਸੀ ਅੱਜ ਗੱਡੀ ਦੀ। ਖੈਨ ਸਾਹਿਬ ਜੀ, ਤੁਹਾਡੀ ਗੱਡੀ ਜ਼ਿੰਦਗੀ ਦੀ ਕਿੱਦਾਂ ਚੱਲ ਰਹੀ ਹੈ? ਸਾਡੀ ਤਾਂ ਜੀ ਬਹਿ ਜਾ ਬਹਿ ਜਾ ਬਹੁਤ ਫਸਟ ਕਲਾਸ। ਅੱਛਾ ਜੀ, ਠੀਕ ਹੈ ਜੀ। ਤਾਂ ਜਿੱਦਾਂ ਜਿੱਦਾਂ ਕਹਿੰਦੇ ਆਪਾਂ ਗੱਡੀ ਆਪਣੇ ਦੋਨਾਂ ਨੂੰ ਚੱਲਦੀ, ਜੀਵਨ ਸਾਥੀ ਚੰਗਾ ਹੋਵੇ ਆਪਣੀ ਗੱਡੀ ਸੋਹਣੀ ਚੱਲਦੀ ਹੈ, ਬਹੁਤ ਸੋਹਣੀ ਚੱਲਦੀ ਹੈ। ਚਲੋ ਕੋਲ ਲਓ ਜੀ, ਜੈਗ ਦੇ ਕੰਦ ਕਿੱਥੋਂ ਬੋਲਦੇ ਜੀ? ਜੈ ਗੁਰਦੇਵ ਜੀ, ਸਰੂਪ ਜੀ, ਮੈਂ ਮਦਨ ਵਿੱਚ ਬੋਲਦਾ, ਤੁਹਾਨੂੰ ਦੋਨਾਂ ਨੂੰ ਨਮਸਤੇ, ਮੇਰੀ ਤਰਫ ਤੇ ਜੈ ਗੁਰਦੇਵ। ਜੈ ਗੁਰਦੇਵ ਜੀ, ਤੁਸੀਂ ਲੇਟ ਹੋ ਗਏ ਅੱਜ। ਹਾਂਜੀ, ਮੈਂ ਲੇਟ, ਨਿਆਣੇ ਯਾਰ ਇਸ ਵੇਲੇ ਤੰਗ ਕਰਦੇ ਆ, ਇਸ ਵੇਲੇ ਰੌਲਾ ਬਹੁਤ ਪਾਉਂਦੇ ਆ। ਹਾਂਜੀ, ਕੀ ਲੈ ਕੇ ਆਓ ਫਿਰ ਗੱਡੀ ਤੇ ਤੁਸੀਂ ਅੱਜ? ਕਹਿੰਦਾ ਗੱਡੀ ਬਾਰੇ, ਚੱਲਦੀ ਦਾ ਨਾਮ ਕਹਿੰਦੇ ਹੁੰਦਾ ਗੱਡੀ, ਚੱਲਦੀ ਦਾ ਨਾਮ ਹੁੰਦਾ ਗੱਡੀ, ਪਈ ਮੁਸੀਬਤ ਬੰਦਾ ਹੋਇਆ ਰੱਦੀ, ਬੜੀ ਗੱਡੀ ਨੂੰ ਛੱਡ ਕੇ ਸਾਰੇ ਕਰਦੇ ਚੱਲਦੀ ਤੇ ਸਵਾਰੀ ਹੋਏ, ਜੱਗ ਵਾਲਿਓ ਮੈਂ ਸੁਣੋ ਸੁਣਾਵਾਂ, ਜੇ ਸਭ ਝੂਠੀ ਰਿਸ਼ਤੇਦਾਰੀ ਝੂਠੀ ਰਿਸ਼ਤੇਦਾਰੀ, ਦੁੱਖਾਂ ਦੇ ਦੁੱਖ ਜਦੋਂ ਪੈਂਦੇ ਸਰੀਕੇ ਵਾਲੇ ਹੋਗੂ ਬਹਿੰਦੇ, ਐਵੇਂ ਅੱਗਿਓ ਹੰਝੂ ਕੇਰਨ ਕਰਦੇ ਨਖਰੇ ਬਾਜੀ ਹੋਏ, ਜੱਗ ਵਾਲਿਓ ਮੈਂ ਸੁਣੋ ਸੁਣਾਵਾਂ, ਜੇ ਸਭ ਝੂਠੀ ਰਿਸ਼ਤੇਦਾਰੀ। ਕਲਯੁੱਗ ਦਾ ਆਇਆ ਜ਼ਮਾਨਾ, ਆਪਣਾ ਵੀ ਹੁਣ ਬਣੇ ਬਗਾਨਾ, ਕਲਯੁੱਗ ਦਾ ਆਇਆ ਜ਼ਮਾਨਾ, ਆਪਣਾ ਵੀ ਹੁਣ ਬਣੇ ਬਗਾਨਾ, ਐਵੇਂ ਉਪਰੋਂ ਦੁੱਖ ਜਿਤਾਉਂਦੇ ਅੰਦਰੋਂ ਫੇਰਦੇ ਆਰੀ ਹੋਏ, ਜੱਗ ਵਾਲਿਓ ਮੈਂ ਸੁਣੋ ਸੁਣਾਵਾਂ, ਜੇ ਸਭ ਝੂਠੀ ਰਿਸ਼ਤੇਦਾਰੀ ਹੈ। ਪਈ ਮੁਸੀਬਤ ਭਾਰੀ ਆਪਣੇ ਵੀ ਅੱਖੀਆਂ ਫੇਰ ਗਏ, ਪਈ ਮੁਸੀਬਤ ਭਾਰੀ ਆਪਣੇ ਵੀ ਅੱਖੀਆਂ ਫੇਰ ਗਏ, ਐਸੀ ਕਿਸੇ ਨਾਲ ਨਾ ਹੋਵੇ ਜਿਵੇਂ ਤੇਰੇ ਨਾਲ ਹੋਈਏ, ਐਸੀ ਕਿਸੇ ਨਾਲ ਨਾ ਹੋਵੇ ਜਿਵੇਂ ਮੇਰੇ ਨਾਲ ਹੋਈਏ, ਮੇਰੇ ਸੱਜਣ ਮੇਰੇ ਪਿੱਛੋਂ, ਤੇਰੇ ਸੱਜਣ ਤੇਰੇ ਪਿੱਛੋਂ, ਕਰਦੇ ਰਹੇ ਬਦਖੋਈਏ, ਜਿਨ੍ਹਾਂ ਨੂੰ ਤੈਂ ਗਲੇ ਲਗਾਇਆ ਗੱਲਾਂ ਕੋਈ ਵਿਚਾਰੀ ਹੋਏ, ਉਹ ਜੱਗ ਵਾਲਿਓ ਮੈਂ ਸੁਣੋ ਸੁਣਾਵਾਂ, ਜੇ ਸਭ ਝੂਠੀ ਰਿਸ਼ਤੇਦਾਰੀ ਏ, ਚੱਲਦੀ ਦਾ ਕਹਿੰਦਾ ਚੱਲਦੀ ਦਾ ਨਾ ਹੁੰਦਾ ਗੱਡੀ, ਪਈ ਮੁਸੀਬਤ ਬੰਦਾ ਹੋਇਆ ਰੱਦੀ। ਥੈਂਕ ਯੂ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਮੇਜਮਾਨ ਜੀ ਸਾਡੇ ਲੈਕਚਰ ਤੋਂ, ਬਹੁਤ ਬਹੁਤ ਧੰਨਵਾਦ ਜੀ, ਕਿਆ ਬਾਤ ਹੈ। ਵਾਕਈ ਸਹੀ ਗੱਲ ਹੈ ਕਿ ਚਲਤੀ ਦਾ ਨਾਮ ਹੀ ਗਾਡੀ ਹੈ ਅੱਜ ਕੱਲ੍ਹ। ਬਿਲਕੁਲ ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਕੋਲਰਾਂ ਦਾ। ਤੋ ਇੱਕ ਵਾਰ ਫਿਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੇ ਕਾਂਸ਼ੀ ਟੀਵੀ, ਤੁਹਾਨੂੰ ਪਤਾ ਹੈ ਕਿ ਇਹ ਆਪਣਾ ਜੋ ਮੀਡੀਆ ਜਿਹੜਾ ਇੱਕੋ ਇੱਕ ਹੀ ਹੈ, ਇਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਜ਼ਰੂਰ ਕਾਂਸ਼ੀ ਟੀਵੀ ਦੀ ਮਦਦ ਕਰਨੀ ਹੈ ਤਾਂ ਕਿ ਆਪਾਂ ਇਸ ਮੀਡੀਆ ਨੂੰ ਸਦਾ ਲਈ ਹਮੇਸ਼ਾ ਲਈ
ਇਸੇ ਤਰ੍ਹਾਂ ਯਾਨੀ ਕਿ ਕਾਮਯਾਬ ਰੱਖੀਏ। ਬਹੁਤ ਬਹੁਤ ਧੰਨਵਾਦ ਹੋਏਗਾ, ਬਹੁਤ ਬਹੁਤ ਧੰਨਵਾਦ ਸਾਡੇ ਜਾਲਫ ਜੀ ਹੋਰਾਂ ਦਾ ਜੋ ਕਿ ਆਉਂਦਿਆਂ ਨੇ 100 ਪਾਉਂਡ ਯਾਨੀ ਕਿ ਕਹਿੰਦੇ ਜੀ ਖਾਂ ਸਾਡੇ ਮੇਰੇ ਵੱਲੋਂ ਲਿਖ ਲਓ ਕੰਛ ਟੀ ਵੀ ਦਾ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਦਾ ਧੰਨਵਾਦ ਕਰਦੇ ਹਾਂ ਸਾਡੇ ਵੀਰ ਜਾਲਫ ਜੀ ਹੋਰਾਂ ਦਾ, ਸੋ ਜਿਹਨਾਂ 100 ਪਾਉਂਡ ਕੰਛ ਟੀ ਵੀ ਨੂੰ ਦਾਨ ਦਿੱਤਾ। ਥੈਂਕ ਯੂ ਸੋ ਮੱਚ ਜੀ। ਹਾਂਜੀ ਵੀਰ ਜੀ, ਤੁਹਾਡੀ ਗੱਲ ਗੱਡੀ ਦੀ ਚੱਲ ਰਹੀ ਸੀ। ਮੈਂ ਉਹ ਗੱਲ ਕਰਦਾ ਸਮਰਾ ਸਾਹਿਬ, ਇੱਕ ਆਪਣੀ ਗੱਡੀ ਹੋਰ ਵੀ ਚੱਲਦੀ ਆ। ਹਾਂਜੀ ਵਿਆਹ ਸ਼ਾਦਿਆਂ ਦੇ, ਹਾਂਜੀ ਚੱਕ ਜਦੋਂ ਨਿਆਣੇ ਇਕੱਠੇ ਹੋ ਕੇ ਚੱਕਰ ਮਾਰਦੇ ਆ, ਚਿੱਟੀ ਗੱਡੀ ਰੋਲਸ ਰੋਇਸ, ਬਿਲਕੁਲ ਬਿਲਕੁਲ ਬਿਲਕੁਲ। ਹੋਰ ਕਿਹੜੀ ਗੱਡੀ ਤੁਸੀਂ ਕਹਿੰਦੇ ਸੀ? ਆਪਣੇ ਜਿਹੜੇ ਨੱਚਦੇ ਨਿਆਣੇ, ਜੋ ਡਾਂਸ ਕਰਦੇ ਆਪਣੇ ਹੋਲ 'ਚ ਨਾਂਦੇ ਨੇ। ਹੈਲੋ, ਚਲੋ ਅਗਲੀ ਕੋਲ। ਹੈਲੋ ਜੀ, ਜੈਗੋ ਦੇ ਕੋਲ ਕਿੱਥੋਂ ਬੋਲਦੇ ਜੀ? ਹੈਲੋ ਜੀ, ਜੈਗੋ ਦੇ ਧੰਨ ਗੁਰਦੇਵ ਜੀ। ਹਾਂਜੀ, ਸੱਤਿਆ ਮੈਂ ਬੈਠਪੁਰ ਤੋਂ ਬੋਲ ਰਹੀ ਹਾਂ। ਆਓ ਬੀਬੀ ਜੀ, ਆਓ ਜੀ, ਆਓ ਜੀ। ਮਾਨੂੰ ਜੈ ਗੁਰਦੇਵ ਤੇ ਧੰਨ ਗੁਰਦੇਵ। ਧੰਨ ਗੁਰਦੇਵ ਜੀ, ਬੜਾ ਚਿਰ ਮੈਂ ਵੇਟ ਕੀਤੀ, ਬਹੁਤ ਚਿਰ। ਓਹ ਹੋ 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 ਹੋ, ਚਲੋ ਕੋਈ ਗੱਲ ਨਹੀਂ, ਚਲੋ ਸੌਰੀ ਯਾਰ, ਚਲੋ। ਪਰ ਫਿਰ ਵੀ ਆ, ਤੁਹਾਡੇ ਫੋਨ ਵਾਲੀ ਗੱਡੀ ਸਾਡੇ ਕੋਲ ਪਹੁੰਚ ਤਾਂ ਗਈ ਕਿ ਨਹੀਂ? ਹਾਂਜੀ, ਗੱਡੀ ਦਾ ਤੁਸੀਂ ਰੱਖਿਆ, ਬਹੁਤ ਸੋਹਣਾ ਤੁਸੀਂ ਰੱਖਿਆ ਆ। ਤੇ ਦੇਖੋ ਜੀ, ਗੱਡੀ ਚੱਲਦੀ ਹੈ ਤੇ ਗੱਡੀ ਜੀ, ਜੇ ਨਹੀਂ ਤਾਂ ਗੱਡਾ ਵੀ ਨਹੀਂ। ਬਿਲਕੁਲ ਸਹੀ ਆ, ਕੀ ਬਾਤ। ਚਾਹੇ ਤੁਸੀਂ ਆਪਣੀ ਗੱਡੀ ਚਲਾਉਣ ਵਾਲੀ ਸਮਝ ਲਓ, ਜਾਂ ਤੁਸੀਂ ਆਪਣੀ ਜ਼ਿੰਦਗੀ ਦੀ ਸਮਝ ਲਓ ਜੀ, ਤੇ ਜੇ ਤਾਂ ਹੈਗੀ ਚੱਲਦੀ, ਫੇਰ ਤਾਂ ਉਹਦੇ ਨਾਲ ਦੀ ਬੌਝ ਨਹੀਂ ਕੋਈ। ਬਿਲਕੁਲ ਜੀ, ਬਸ ਸਹੀ ਗੱਲ, ਨਹੀਂ ਚੱਲਦੀ ਫੇਰ ਤਾਂ ਗੱਡਾ ਹੀ ਆ। ਕੀ ਬਾਤ ਹੈ, ਵਾਹ ਜੀ ਬੀਬੀ ਜੀ, ਕੀ ਬਾਤ। ਤੇ ਦੂਸਰੀ ਗੱਲ ਹੈਗੀ ਆ ਵੀ ਤੁਸੀਂ ਬਹੁਤ ਸੋਹਣਾ ਪ੍ਰੋਗਰਾਮ ਕਰ ਰਹੇ ਆ, ਤੇ ਤੁਸੀਂ ਇਹ ਵੀ ਕਿਹਾ ਵੀ ਹੈਲਪ ਕਰੋ, ਕੋਈ ਕਰ ਨਹੀਂ ਰਿਹਾ, ਆਪਣੀ ਸਮਝ ਨਹੀਂ ਲੱਗਦੀ, ਸਾਡੇ ਲੋਕ ਸੁੱਤੇ ਕਾਹਤੇ ਪਏ ਆ। ਤੇ ਮੈਂ ਵੀ ਤੁਹਾਡੇ ਨਾਲ ਰਲ ਕੇ ਕਹਿੰਦੀ ਹਾਂ ਕਿ ਭਰਾਵੋ ਭੈਣੋ, ਜੇ ਤੁਸੀਂ ਟੈਲੀਵਿਜ਼ਨ ਚੱਲਦਾ ਰੱਖਣਾ ਚਾਹੁੰਦੇ ਆ ਤਾਂ ਜ਼ਰੂਰ ਪੈਸੇ ਦਿਓ ਜੀ। ਤੇ ਮੈਂ ਤਾਂ ਕੱਲ੍ਹ 101 ਲਿਖਾਤਾ ਸੀਗਾ ਜੀ, ਤੇ ਹੋਰ ਵੀ ਸਾਰੀ ਸੰਗਤ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਜ਼ਰੂਰੀ ਨਹੀਂ ਕਿ 100 ਹੀ ਦੇਣਾ ਜਾਂ 50 ਹੀ ਦੇਣਾ, ਜਿੰਨੇ ਵੀ ਦੇ ਸਕਦੇ ਜ਼ਰੂਰ ਦੇਣੇ ਚਾਹੀਦੇ ਆ ਜੀ। ਜੀ, ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰ ਰਹੇ ਬੀਬੀ ਜੀ, ਆਪਾਂ ਇਹ ਕਹਿੰਦੇ ਵੀ ਚਲੋ ਜੋ ਵੀ ਹੈਗਾ ਤਿਲ ਤੁਸੀਂ ਕੋਈ ਦੇ ਸਕਦਾ ਜ਼ਰੂਰ ਮਾੜੀ ਮੋਟੀ ਹੈਲਪ ਕਰਨੀ ਚਾਹੀਦੀ ਆ। ਬਾਕੀ ਹੁਣ ਤੁਹਾਨੂੰ ਪਤਾ ਐਕਟੇ ਜਾਣੇ ਬਹੁਤਾ ਟਾਈਮ ਲੈ ਲੈਂਦੇ, ਬਾਕੀਆਂ ਦੀ ਵਾਰੀ ਨਹੀਂ ਆਉਂਦੀ, ਤੇ ਮੇਰੇ ਰੁਕੀ ਵਿੱਚ ਪਤਾ ਨਹੀਂ ਕਿੰਨੇ ਖੋਣੇ ਖੜੇ ਜੀ। ਚਲੋ ਠੀਕ ਹੈ, ਜੈ ਗੁਰਦੇਵ ਤੇ ਧੰਨ ਗੁਰਦੇਵ। ਧੰਨ ਗੁਰਦੇਵ, ਵਾਹ ਜੀ ਵਾਹ। ਸਾਡੇ ਬੀਬੀ ਸੱਤਿਆ ਮਹਿਮੀ ਜੀ ਬੈਡਫੋਰ ਤੋਂ, ਜੋ ਕਿ ਸਾਡੇ ਕਾਂਸ਼ੀ ਟੀਵੀ ਦੇ ਬਹੁਤ ਹੀ ਤਕੜੇ ਸੇਵਾਦਾਰ, ਬਹੁਤ ਹੀ ਤਕੜੇ ਸੇਵਾਦਾਰ ਨੇ। ਯਾਨੀ ਕਿ ਕਹਿੰਦੇ ਹੁੰਦੇ ਇਹ ਨਹੀਂ ਵੀ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ, ਇਹਨਾਂ ਦਾ ਕੰਮ ਉੱਥੇ ਆ ਹਰ ਰੋਜ਼ ਗਰਾਈ ਕਰਨੀ ਹੈ ਕਾਂਸ਼ੀ ਟੀਵੀ ਵਾਸਤੇ, ਜੇ ਵੀ ਗਰਾਜ ਮਿਲ ਜਾਂਦਾ ਉਹਨਾਂ ਤੋਂ ਵੀ। ਹਾਂਜੀ, ਇਹਨਾਂ ਵਰਗੇ ਮੈਂ ਕਹਿੰਦਾ ਸੇਵਾਦਾਰ ਹੋਣ ਤਾਂ ਸ਼ਾਇਦ ਆਪਾਂ ਨੂੰ ਇਹ ਕਹਿਣਾ ਹੀ ਨਾ ਪਵੇ ਕਿ ਮਦਦ ਕਰੋ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬੀਬੀ ਸੱਤਿਆ ਮਹਿਮੀ ਜੀ ਬੈਡਫੋਰਡ ਤੋਂ, ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ। ਸੋ ਇਹ ਜੋ ਸਾਡਾ ਪ੍ਰੋਗਰਾਮ ਹੈ, ਤੁਸੀਂ ਜਾਣਦੇ ਹੋ ਕਿ ਇਹ ਹਮੇਸ਼ਾ ਹੀ ਇਹ ਸਾਡੇ ਆਪ ਦੇ ਵਿਚਾਰ ਹੁੰਦੇ ਨੇ, ਇਸ ਦੇ ਵਿੱਚ ਕਾਂਚੀ ਟੀ ਵੀ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਬਟ ਅਸੀਂ ਬਹੁਤ ਹੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਡੇ ਕਾਂਚੀ ਟੀ ਵੀ ਦੀ ਮੈਨੇਜਮੈਂਟ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਤੁਹਾਡੇ ਰੂਬਰੂ ਹੋਈਦਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਹੈ ਗੱਡੀ। ਗੱਡੀ ਵੀ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਆ। ਬਿਲਕੁਲ, ਅੱਜ ਕੱਲ੍ਹ ਜੇ ਤੁਸੀਂ ਨਾਮ ਲਓ, ਜਿਸ ਤਰ੍ਹਾਂ ਸਾਡੇ ਬਸਰਾ ਜੀ ਹੁਣੇ ਕਹਿੰਦੇ ਵੀ ਜਾਣ ਕੇ 100 ਦੀ ਸਪੀਡ 'ਤੇ ਹੀ ਰੱਖੋ, 30, 50, 40 ਦੇ ਦਿੰਦੇ, ਗਰਮੀ ਵਾਲੀ ਗੱਲ ਵਾ। ਹਾਂਜੀ, ਇੰਡੀਆ ਤੋਂ ਪਾਵਾਂਗੇ, ਇੱਥੇ ਇੱਥੇ ਤਾਂ ਔਖਾ ਚੱਲੇ, ਇੱਥੇ ਤਾਂ ਔਖਾ ਹੈ। ਹਾਂਜੀ ਬਹੁਤ ਆ, ਹੁਣ ਜੇ ਆਪਾਂ ਆਮ ਉੱਦਾਂ ਗੱਡੀ ਦੀ ਗੱਲ ਕਰਦੇ ਹਾਂ ਅਤੇ ਅੱਜ ਕੱਲ੍ਹ ਹੁਣ ਜਦੋਂ ਵਿਆਹ ਸ਼ਾਦੀ ਆਪਾਂ ਬੱਚਿਆਂ ਦੇ ਵਿਆਹ ਸ਼ਾਦੀ ਕਰਦੇ ਹਾਂ, ਹਾਂਜੀ, ਤਾਂ ਅਗਲੇ ਕਹਿੰਦੇ ਜੀ ਕਿੱਡੇ ਕਿੱਡੇ ਵੱਡੇ ਲੈ ਗਏ, ਬਿਲਕੁਲ ਬਿਲਕੁਲ। ਹਾਂਜੀ, ਲੈਮੋਜ਼ੀਨ ਲਿਆਓ, ਹੈਂ, ਫਿਰ ਉਹਨਾਂ ਦੇ ਫੁੱਲ ਸਜਾਓ, ਇਹ ਕਰੋ, ਬੜੀ ਕੰਪੀਟੀਸ਼ਨ ਲੱਗੀ ਇਹ ਤਾਂ ਚੀਜ਼ਾਂ ਦੀ ਹੁਣ। ਮੈਂ ਕਿਹਾ ਜੀ ਅੱਜ ਕੱਲ੍ਹ ਤਾਂ ਉਹ ਨਹੀਂ ਤਾਂ ਕਹਿੰਦੇ ਜੀ ਫਿਰ ਵਿਆਹ ਹੀ ਨਹੀਂ ਕਰਾਉਣਾ। ਬਿਲਕੁਲ, ਨਿਆਣੇ ਅੱਜ ਕੱਲ੍ਹ ਨਿਆਣੇ ਸੁਣਨੀ ਵੀ ਪੈਂਦੀ ਆ। ਬਿਲਕੁਲ ਸਹੀ ਗੱਲ ਆ, ਜੇ ਗੱਡੀ ਚਲਾਉਣੀ ਸੁਣਨੀ ਪੈਂਦੀ ਆ। ਬਿਲਕੁਲ ਜੀ, ਗੱਡੀਆਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ, ਇੱਕ ਰੇਸਾਂ ਲਾਉਣੀਆਂ ਵਾਲੀਆਂ ਵੀ ਹੁੰਦੀਆਂ ਹੀ ਆ, ਉਹ ਕੀ ਆ ਕੀ ਉਹਨਾਂ ਨੂੰ ਕਹਿੰਦੇ ਆ, ਫਰਾਰੀ ਲੰਬੋਰਗਿਨੀ ਵਗੈਰਾ, ਦੇਖੋ ਕਿੱਡੇ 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 ਵੱਡੇ, ਉਹ ਵੀ ਤਾਂ ਗੱਡੀਆਂ ਹੈਗੀਆਂ ਹੀ ਆ, ਲੱਖਾਂ ਦੇ ਹਿਸਾਬ ਨਾਲ, ਲੱਖਾਂ ਦੇ। ਤੁਹਾਡੇ ਕੋਲ ਅੱਜ ਕੱਲ੍ਹ ਕਿਹੜੀ ਗੱਡੀ ਆ ਫਿਰ? ਮੈਂ ਤਾਂ ਜੀ ਮਾੜੀ ਮਾਤੜ ਹੈ, ਸਾਡੇ ਕੋਲ ਤਾਂ ਮਾੜੀ ਛੋਟੀ ਜਿਹੀ ਗੱਡੀ ਹੈਗੀ ਆ। ਆਪਾਂ ਜਿੱਥੇ ਜਾਈਦਾ, ਜਿੰਨਾ ਅਸੀਂ ਸਾਨੂੰ ਗੱਡਿਆ ਸ਼ੌਂਕ ਘੱਟ ਹੀ ਆ, ਜਿੱਥੇ ਇੱਦਾਂ ਆ ਵੀ ਜਿੱਥੇ ਸਾਨੂੰ ਜਾਣਾ ਉੱਥੇ ਚੱਲ ਚੱਲ ਲੈ। ਗੱਡੀ ਰੱਖੀ ਹੈ ਤੁਸੀਂ? ਮੈਂ ਤਾਂ ਜੀ ਮੇਰੇ ਤੋਂ ਫੋਰਡ ਹੈ, ਮਾੜੀ ਜਿਹੀ ਛੋਟੀ ਜਿਹੀ ਗੱਡੀ ਹੈ ਜੀ। ਆਹ ਦੇਖ ਲਓ ਜੀ, ਕਹਿੰਦੇ ਆ ਸਾਡੇ ਕਹਿਣ ਸਾਹਿਬ ਕਿ ਮਾੜੀ ਜਿਹੀ ਛੋਟੀ ਜਿਹੀ ਗੱਡੀ ਹੈ। ਨਹੀਂ ਜਿਹੜੀ ਹੋਏ ਆਪਾਂ ਸਾਡੇ, ਮੇਰੀ ਗੱਲ ਸੁਣੋ, ਹੁਣੇ ਹੁਣੇ ਸਾਡੇ ਬੀਬੀ ਸੱਤਿਆ ਮੈਮੀ ਜੀ ਕਹਿ ਕੇ ਗਏ ਆ ਜੀ ਵੀ ਜੇ ਤਾਂ ਚੱਲਦੀ ਆ
देखो मैं भी चीजा उस टाइम काफी उदो मशहूर नहीं सही गल है। देखो कई बार आप कोई गलती कर दें बिलकुल घर ਤੇ ਸਾਡੇ ਜਿਹੜੇ ਮਾਪੇ ਹਨ ਉਹ ਸਾਨੂੰ ਬੜਾ ਡਾਂਟਦੇ ਆ ਭਈ ਸਿੱਧਾ ਹੀ ਉਹ ਇਦਾਂ ਕਹਿੰਦੇ ਹੁੰਦੇ ਆ ਭਈ ਜੇ ਤੂੰ ਇਦਾਂ ਕਰਨੀ ਹੈ ਨਾ ਆ ਜਿਹੜੇ ਤੂੰ ਕੰਮ ਕਰ ਰਿਹਾ ਇਦਾਂ ਗੱਡੀ ਨਹੀਂ ਚੱਲਣੀ ਕਾਕਾ ਬਿਲਕੁਲ ਗੱਲ ਵੀ ਸਹੀ ਆ ਅਸੀਂ ਕਹਿੰਦੇ ਆ ਮਾਪਿਆਂ ਦਾ ਇਹ ਹੀ ਹੁੰਦਾ ਹਮੇਸ਼ਾ ਭਈ ਬੱਚੇ ਨੂੰ ਲੀਹ ਤੇ ਪਾਈਏ ਬਿਲਕੁਲ ਬਿਲਕੁਲ ਚਲੋ ਅਗਲੀ ਕੋਲ ਹਾਂਜੀ ਕੌਣ ਤੋਂ ਕਿੱਥੋਂ ਬੋਲਦੇ ਜੀ पुरानी फिल्म का गाना याद आ गया रफी का जी चक चक गड्डी चलदी जांदी आंदे जांदे शहर मुड़के नहीं ओ जमना मामा कर पंजाब दी सैल क्या बात है बहुत बहुत ਤੁਹਾਡਾ ਧੰਨਵਾਦ बड़े प्यारे लगे ਤੁਸੀਂ मैं अगे तो ਤੁਹਾਡੇ ਨਾਲ ਅਟੈਚ ਰਹਾਂਗਾ मैं तो ਲੁਧਿਆਣੇ ਦਾ ਰਹਿਣ ਵਾਲਾ ਬਾਹ ਜੀ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਉਂਦੇ ਜਾਂਦੇ ਰਿਹਾ ਕਰੋ ਇਸੇ ਤਰ੍ਹਾਂ ਜ਼ਰੂਰ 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 ਜੀ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਥੈਂਕ ਯੂ ਗੋਡ ਬਲੈਸ ਯੂ ਜੀ ਓਕੇ ਥੈਂਕ ਯੂ ਵਾਹ ਜੀ ਵਾਹ ਸਾਡੇ ਵੀਰ ਜੀ ਦੇਖੋ ਉਹਨਾਂ ਨੂੰ ਕਿੰਨਾ ਚਾਅ ਸੀ ਗੱਡੀ ਦਾ ਕਹਿੰਦੇ ਟੌਪਿਕ ਦੇਖ ਕੇ ਤੇ ਰਫੀ ਦਾ ਗੀਤ ਯਾਦ ਆ ਗਿਆ ਬਿਲਕੁਲ ਵਾਹ ਜੀ ਵਾਹ ਗੀਤ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਆ ਜਿੱਦਾਂ ਇੱਕ ਗੁਰਦਾਸ ਮਾਨ ਜੀ ਹੋਰਾਂ ਦਾ ਵੀ ਸਿਗਾ ਵੇ गड्डिए नी देर ना करी साड़ी जिंदड़ी उड़ी के सानू गड्डिए नी अगली कॉल हेलो जी जगदेव कौन तो कितने बोल रहे जी हेलो जी जगदेव दोनों भ्रामन बहुत बहुत धन गुरदेव कौन बोलते बेबी जी असि बेडफोर्ट तो बोलते मैं भजनो बोलती बेडफोर्ट तो जी हां बेबी वेलकम ਤੁਹਾਡਾ ਜੀ ਪਾਜੀ ਅਸੀਂ 30 ਪੌਂਡ ਦੇਣਾ ਚਾਹੁੰਦੇ ਬਹੁਤ ਬਹੁਤ ਧੰਨਵਾਦ ਬੀਬੀ ਜੀ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਭੈਣ ਜੀ ਸੱਤਿਆਂ ਨੂੰ ਫੜਾ ਦੇਵਾਂਗੇ ਠੀਕ ਆ ਜੀ ਠੀਕ ਆ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਹਾਂਜੀ ਭੈਣ ਜੀ ਸੱਤਿਆਂ ਨਾ ਕਵੇ ਨਹੀਂ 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 ਵਧੀਆ ਜੀ ਇੱਥੇ ਬੈਡਫੋਰਡ ਦੇ ਵਿੱਚ ਅਗਰ ਤੁਸੀਂ ਰਹਿੰਦੇ ਤਾਂ ਫਿਰ ਤੁਸੀਂ ਉਹਨਾਂ ਨੂੰ ਹੀ ਮਿਲੋ ਹਾਂਜੀ ਹਾਂਜੀ ਉਹਨਾਂ ਨੂੰ ਫੜਾ ਦੇਵਾਂਗੇ ਠੀਕ ਆ ਬੀਬੀ ਜੀ ਬਹੁਤ ਬਹੁਤ ਵਧੀਆ ਭਜਨੋ ਬੀਬੀ ਭਜਨੋ ਜੀ ਹਾਂਜੀ ਥੈਂਕ ਯੂ ਥੈਂਕ ਯੂ ਠੀਕ ਆ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਥੈਂਕ ਯੂ ਇੱਥੇ ਸਾਰੇ ਮਾੜੇ ਮਾੜੇ ਕਰਨ ਥੋੜਾ ਜਿਹਾ ਹਾਂਜੀ ਹਮਤਵਾਨ ਤਾਂ ਬਹੁਤ ਬਹੁਤ ਫਰਕ ਪੈ ਜਾਂਦਾ अच्छा भाजी जगदेव जी जी वाह जी वाह साढ़े बैडफोर्ड तो साढ़े बीबी भजनो जी 30 पौंड कांशी टीवली दान करते हैं दिल दियाँ गहराइया तो थैंक यू धन्यवाद करते हैं बीबी भजनो जी सारिया का ही धन्यवाद करते हैं जेडे नहीं भी जाने की सेवा करते उन्होंने भी धन्यवाद जेडे करते उन्होंने भी धन्यवाद जी रब सब नू राजी रखे बस ये अपनी हमेशा दुआ होंगी है प्यारे कूलर आते कई बार बहुत जीवन साथी चलती है कोई खास जाने के होर नहीं हो सकती बाकी आप गड्डी कहने गड्डिया तो बहुत तरह तरह क्योंकि कई लोग इदा आ कनेडे जाके देखो जे किसी ने नवी का गड्डी ली है ना
ਗੁਆਂਢੀਆਂ ਦੇਖ ਲਿਆ ਵੀ ਇਹਨਾਂ ਨੇ ਨਾ ਨਵੀਂ ਗੱਡੀ ਲਿਆ ਕੇ ਖੜੀ ਕਰ ਦਿੱਤੀ ਹੈ। ਦੂਏ ਦਿਨ ਉਹਨਾਂ ਨੇ ਵੀ ਉਸ ਤੋਂ ਵਧੀਆ ਗੱਡੀ ਲਿਆ ਕੇ ਨਾ ਖੜੀ ਕਰਨੀ, ਕਿਉਂਕਿ ਮੈਂ ਇਹ ਅੱਖੀ ਚੀਜ਼ ਦੇਖੀ ਹੈਗੀ ਏਦਾਂ ਹੈਗੀ ਆ ਚੱਲਦਾ ਕੰਮ। ਹਾਂਜੀ ਇੱਦਾਂ। ਅਤੇ ਚਲੋ ਅਖੀਰ ਦੇ ਵਿੱਚ ਦੇਖੋ ਜੀ, ਹੁਣ ਸਾਡੇ ਪ੍ਰੋਗਰਾਮ ਦੀ ਜਿਹੜੀ ਆ ਹੋ ਗਈ ਹੈ ਸਮਾਪਤੀ। ਧੰਨਵਾਦ ਕਰਦੇ ਹਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਜਿਨ੍ਹਾਂ ਨੇ ਜਾਣੀ ਕਿ ਅੱਜ ਕੋਲ ਕੀਤੇ ਨੇ ਸਾਡੇ ਕੋਲਰਾਂ ਨੇ। ਰੱਬ ਨਾਲ ਸਭ ਨੂੰ ਰਾਜ਼ੀ ਰੱਖੇ, ਤੰਦਰੁਸਤ ਰੱਖੇ, ਅਤੇ ਇਹ ਸਾਡੀ ਦੁਆ ਹੈ। ਸਾਡੇ ਜਿਹੜੇ ਦਾਨੀ ਸਨ ਉਹਨਾਂ ਦੀ ਵੀ ਬਹੁਤ ਧੰਨਵਾਦ ਹੈ। ਅਖੀਰ ਜਿੱਦਾਂ ਮੈਂ ਕਹਿੰਦਾ ਹੁੰਦਾ, ਲੈ ਯਾਰ ਰੱਬ ਦੇ ਹੋਮੇ ਲੈ ਚਾਰ ਦਿਨਾਂ ਦੇ, ਮੇਲੇ ਚਾਰ ਦਿਨਾਂ ਦੇ, ਜਿਸ ਦਿਨ ਸਤਿਗੁਰੂ ਫਿਰ ਕਿਤੇ ਚਾਹਿਆ ਉਸ ਦਿਨ ਫਿਰ ਮਿਲਾਂਗੇ, ਉਸ ਦਿਨ ਫਿਰ ਮਿਲਾਂਗੇ, ਬਾਏ ਬਾਏ। ਸੋ ਇਹਦੇ ਨਾਲ ਸਾਡੀ ਸਮਾਪਤੀ ਹੈ। ਸੋ ਅਗਲੇ ਹਫ਼ਤੇ ਇਸੇ ਤਰ੍ਹਾਂ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤੋ ਇੱਥੇ ਹੀ ਅੱਜ ਸਾਡੀ ਸਮਾਪਤੀ ਹੈ। ਅਖੀਰ 'ਚ ਮੇਰੇ ਵੱਲੋਂ ਜਾਣੀ ਰੂਪ ਸਮਰਾਏ ਔਰ ਮੇਰੇ ਵੀਰ ਬਲਵੀਰ ਕੈਂਸ ਜੀ ਔਰ ਸਾਡੇ ਵੀਰ ਕੰਟਰੋਲ ਰੂਮ ਦੇ ਵਿੱਚ ਵਿਜੇ ਮੰਮੀ ਜੀ ਔਰ ਕਾਂਚੀ ਟੀਵੀ ਦੀ ਮੈਨੇਜਮੈਂਟ, ਸਾਡੇ ਸਾਰਿਆਂ ਵੱਲੋਂ ਹੀ ਜੈ ਗੁਰਦੇਵ, ਧੰਨ ਗੁਰਦੇਵ।